चकदे टीवी देख रहे सारे दर्शकों का भगदियां खबरों में कुलवीर थिंद वालों बहुत बहुत स्वागत है। मेरे नाल जुड़ चुके हैं जी शिवदीप जी चंडीगढ़ तो अजीत जी कैलगरी तो। स्वागत है जी तुहाडा शो दे विच। धन्यवाद जी। मेरे नाल जुड़ चुके हैं जी दिलराज जी जलंधर तो। जी दिलराज जी स्वागत है जी तुहाडा भी। जी बहुत सारे दर्शक जानते होंगे कि पंजाब के मुद्दों के उत्ते असी गलबात करते हैं, हमेशा पॉलिटिक्स के उपर गलबात करते हैं, नवे पुराने मुद्दों के उपर भगदियां खबरों के असी डिस्कशन करते हैं, डिबेट भी करते हैं, वख वख तरह के जिहड़े साडी कम्यूनिटी के नाल साडे पंजाब दे नाल जुड़े हुए मुद्दे आ उहदे बारे असी इत्थे विचार भी करते हैं। जिस मुद्दे के उपर असी अज गल करन जा रहे हैं, मुद्दा बहुत पुराना है, शायद पंजाब का सब तो सेंसिटिव ते सब तो गंभीर मुद्दा ही यह है जी। और यह मुद्दा है पंजाब दे 1970 तो लैके 1990 तक चले उस दौर का, जिस वेले पंजाबी अपने कुछ हक्कां नूं लैके सेंटर गवर्नमेंट दे सामने खड़े सी, और वह पूरे 30 सालां दे जिहड़े इंसीडेंट दे विच इन्ना कुछ वापर गया कि जिहड़ा अज दा पंजाबी आ, अज दा नौजवान आ, जां पंजाब तो बाहर बैठे लोग आ, जां बाकी हिंदुस्तानी लोग आ, उह उहनां सालां दे विच की होया, की कारण रहे, कित्थों कोई गल शुरू हुई, किहड़ी मूवमेंट शुरू हुई, उहनां दी क्लीयर स्थिति बहुत घट लोगों नूं पता है। जिहड़े लोग ओपरे तौर पर मीडिया दे नाल जुड़े हुए ने, जां जिहड़े लोग ओपरे तौर पर गल्लां सुणदे ने, बहुत सारे लोगों के उस उन्हां तत्थां नूं लैके बहुत सारे सवाल भी ने, बहुत सारिया मिसकनसैप्शन भी ने, बहुत सारे लोगों के मनों के नफरत भी बैठी हुई आ, बहुत सारे मनों के डर भी बैठा होया उन्हां सालों लैके उस वेले के हालातों लैके। जे उस वेले के हालातों की गल करिए, एक फिल्म रिलीज़ होने जा रही है जिहदा नाम है जी धर्म युद्ध मोर्चा। धर्म युद्ध मोर्चा फिल्म जिहड़ी है वह कोशिश कर रही है कि उस वेले दौरान जो कुछ पंजाब दे विच वापरिया, उस वेले की जिहड़ी असल विच स्थिति सी उहदे पिछे की कारण रहे, कौन लोग इनवॉल्व सन, लोगों का की रुझान सी, केंद्र सरकार का की रुझान सी, और एक शांतमई प्रोटेस्ट एक वायलेंट प्रोटेस्ट किदां बन गया, तो उत्थों उस प्रोटेस्ट तों पंजाब दे हक्कां दी गल करदिआं करदिआं खालिस्तान की गल किदां तुर पई, इन्हां सारीआं गल्लां दे उपरों पर्दा चुकण वास्ते मेरे ख्याल नाल 30 सालां दे विच जां जदों तों इह इंसीडेंट होणे शुरू होए आ उदों तों लैके हुण तक इहो जी कोई फिल्म जां डॉक्यूमेंट नहीं आया सी जिहदे विच इह लोकां नूं क्लीयर हो सके कि उस वेले पंजाब दे विच वापरिया की सी, इह शुरू किदां होया सीगा, इह शुरू किहने कीता सीगा जी। फिल्म जिहड़ी है वह दावा करदी है कि उस वेले दीआं जिहड़ीआं सच्चाईआं सीगीआं उहनां दे उपरों फिल्म पर्दा चक्कण विच कामयाब होवेगी जी। मेरे नाल अज भगदियां खबरां दे विच फिल्म दे प्रोड्यूसर करमजीत सिंह जी बाठ, जिन्होंने कि लिखी भी आ फिल्म, वह जुड़ रहे हैं जी। आओ उन्हों का वैलकम करते हैं जी। करमजीत जी वैलकम है जी तुहाडा भगदियां खबरां विच। धन्यवाद जी। भगदी खबरां देख रहे सुन रहे सारे दर्शकों स्रोतियों नूं करमजीत सिंह बाठ वालों वाहिगुरू जी का खालसा वाहिगुरू जी की फतेह। बाठ साहब सब तो पहला तो असी धन्यवादी हाँ तुहाडे कि तुसीं एक उस विषय नूं फिल्म बनाउण दे लई चुणिया जिहड़ा मेरा ख्याल है कि समय की लोड़ भी सी और साडे लोकां दी लोड़ भी सी, तां कि जिहड़े अज दे नौजवान वर्ग आ उह भी समझ सके कि उस वेले पंजाब दे विच जिन्ने भी दुखांत वापरे ने जां जिहड़ियां भी घटनावां वापरियां जां जिहड़ा भी परछावां अज तक लोग कह दिंदे ने कि काला दौर सी उहदे की कारण रहे ने, जां उस समय दौरान जो पंजाबी और पंजाबीयत ते पंजाबी नौजवानों का जो घाण होया उहदे की कारण रहे ने। बाठ साहब सब तो पहला मैनू ये दसो कि तुहाडे दिमाग दे विच आइडिया किदां आया कि
फिल्म जिहड़ी हैगी आ उह धर्म युद्ध मोर्चा जां इस विषय दे उपर बनाई जावे। देखो मैं पिछे जे व्हाट्सएप थोड़ा जिहा तुहानूं लाउड बोलना पएगा जी ताकि दर्शकां तक पूरी आवाज पहुंच जाए जी। हां जी, पिछे जदों फिल्मां बणनियां होईआं जदों साडा हक तों बाद ऑलमोस्ट 5-7 फिल्मां आईआं ने जिन्हां ने 1980 दा टाइम पीरियड डिफाइन करन दी कोशिश कीती हैगी है जी। ਤੇ ਮੈਨੂੰ ਵੀ ਪਿਛਲੇ 5-7 ਸਾਲ ਤੋਂ 1984 ਬਾਰੇ ਮੈਂ ਆਪਣੇ ਲੈਵਲ ਤੇ ਪੜ੍ਹਨਾ ਜਦੋਂ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਜਦੋਂ ਸਿੰਸ ਮੈਂ ਤਾਂ 80s ਦੇ ਵਿੱਚ ਬੋਰਨ ਹੋਇਆ ਸੀਗਾ ਤੇ ਮੈਨੂੰ ਉਹ ਟਾਈਮ ਪੀਰੀਅਡ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਤੇ ਜਦੋਂ ਮੈਂ 1984 ਨੂੰ ਪੜ੍ਹਨਾ ਸ਼ੁਰੂ ਕੀਤਾ ਜਾਂ ਸਮਝਣਾ ਸ਼ੁਰੂ ਕੀਤਾ ਤਾਂ ਪਹਿਲਾਂ ਆਪਣੇ ਪੇਰੈਂਟਸ ਨੂੰ ਪੁੱਛਿਆ ਫਿਰ ਜਦੋਂ ਆਪਣੇ ਨਾਲ ਵੇਚਰ ਦੇ ਕੋਈ ਦੋਸਤ ਜਾਂ ਭਾਈਚਾਰਾ ਜਾਂ ਕਹਿ ਲਓ ਵੀ ਰਿਸ਼ਤੇਦਾਰ ਨੂੰ ਤਾਂ ਨਹੀਂ ਅੱਜ ਦੀ ਤਰੀਕ ਨੂੰ ਪੁੱਛਦਾ ਜ਼ਿਆਦਾ ਵੀ ਕਿਉਂਕਿ ਉਹਨਾਂ ਨਾਲ ਤੁਸੀਂ ਇੰਨਾ ਪਰਸਨਲ ਲੈਵਲ 'ਤੇ ਨਹੀਂ ਗੱਲਬਾਤ ਕਰਦੇ ਸੋ ਮੈਂ ਫਿਰ ਉਹਦੇ ਬਾਰੇ ਰਿਸਰਚ ਕਰਨਾ ਸ਼ੁਰੂ ਕੀਤਾ ਅਤੇ ਕਈ ਜਿਹੜੇ ਵਰਗ ਲੋਕ ਨੇ ਉਹ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਬਾਰੇ ਡਿਫਰੈਂਟ ਪਰਸੈਪਸ਼ਨ ਰੱਖਦੇ ਨੇ ਅਤੇ ਕਈ ਡਿਫਰੈਂਟ ਪਰਸੈਪਸ਼ਨ ਰੱਖਦੇ ਨੇ ਸੋ ਮੈਂ ਫਿਰ ਜਰਨੈਲ ਸਿੰਘ ਜੀ ਦੀ ਲਾਈਫ ਬਾਰੇ ਪੜ੍ਹਨਾ ਸ਼ੁਰੂ ਕੀਤਾ ਫਿਰ ਜਦੋਂ ਮੈਂ ਪੜ੍ਹਿਆ ਧਰਮ ਯੁੱਧ ਮੋਰਚਾ ਮੈਂ ਪੜ੍ਹਿਆ ਅਨੰਦਪੁਰ ਦਾ ਮਤਾ ਮੈਂ ਪੜ੍ਹਿਆ 78 ਦਾ ਸਾਕਾ ਮੈਂ ਪੜ੍ਹਿਆ ਪੰਜਾਬੀ ਸੂਬਾ ਮੋਰਚਾ ਮੈਂ ਉਹ ਗੱਲਾਂ 'ਤੇ ਫਿਰ ਲਾਈਟ ਜਦੋਂ ਪਾਈ ਜਾਂ ਮੈਂ ਪੜ੍ਹਿਆ ਮੈਂ ਦੇਖਿਆ ਵੀ ਉਹ ਜਿਹੜੀ ਸਿੱਖਾਂ ਦੀਆਂ ਮੁੱਢਲੀ ਮੰਗਾਂ ਨੇ ਜੋ ਕਹਿ ਲਓ ਕਿ ਪੰਜਾਬੀ ਬੋਲਣ ਵਾਸਤੇ ਜਾਂ ਪੰਜਾਬੀ ਬੋਲ ਦਾ ਇਲਾਕਾ ਲੈਣ ਵਾਸਤੇ ਜਾਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਵਾਉਣ ਵਾਸਤੇ ਜਾਂ ਦਰਿਆਈ ਕਪੂਰੀ ਮੋਰਚੇ ਦੀ ਗੱਲਾਂ ਜੋ ਦਰਿਆਈ ਪਾਣੀ ਦੀ ਗੱਲਾਂ ਜਾਂ ਚੰਡੀਗੜ੍ਹ ਨੂੰ ਪੰਜਾਬ ਲਿਆਉਣ ਦੀ ਗੱਲਾਂ ਜਾਂ ਆਰਟੀਕਲ 25 ਬਾਰੇ ਪੜ੍ਹਿਆ ਤਾਂ ਮੈਂ ਫੀਲ ਕੀਤਾ ਵੀ ਇਹ ਜਿਹੜੀ ਮੰਗਾਂ ਸੀਗੀਆਂ ਇਹ ਤਾਂ ਯੂਨੀਵਰਸਲ ਮੰਗਾਂ ਨੇ ਇਹ ਤਾਂ ਜਿਹੜੀਆਂ ਕਹਿ ਲਓ ਵੀ ਪੰਜਾਬੀ ਪੰਜਾਬ ਦੀਆਂ ਜਾਂ ਸਿੱਖਾਂ ਦੇ ਹਿੱਤਾਂ ਦੀ ਓਵਰਆਲ ਸਾਰੀ ਗੱਲਾਂ ਨੇ ਸੋ ਇਹ ਕਿਸੇ ਸਪੈਸੀਫਿਕ ਬੰਦੇ ਦੀ ਮੰਗ ਤਾਂ ਸੀਗੀ ਨਹੀਂ ਮੇਰੇ ਖਿਆਲ ਨਾਲ ਵਟਸਐਪ ਇਕੱਲੇ ਸਿੱਖਾਂ ਦੀਆਂ ਨਹੀਂ ਪੰਜਾਬੀਆਂ ਦੇ ਮੇਰਾ ਖਿਆਲ ਹੱਕਾਂ ਦੀ ਗੱਲ ਸੀਗੀ ਸਾਰੀ ਉਹ ਜੀ। ਹਾਂਜੀ ਬਿਲਕੁਲ ਮੈਂ ਉਹੀ ਕਹਿ ਰਿਹਾ ਪੰਜਾਬੀਆਂ ਦੀ ਤੇ ਨਾਲ ਸਿੱਖਾਂ ਦੀ ਵੀ ਇਹ ਤਾਂ ਸਾਰੀਆਂ ਕਾਮਨ ਡਿਮਾਂਡਸ ਨੇ ਸੋ ਆਪਾਂ ਮੈਂ ਜਦੋਂ ਫਿਰ ਉਹ ਪੜ੍ਹਿਆ ਤੇ ਮੈਂ ਇਹ ਤਾਂ ਮੈਨੂੰ ਇਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ ਸੀਗੀ ਸੋ ਮੈਂ ਇਹ ਫੀਲ ਕੀਤਾ ਵੀ ਜੇ ਮੈਨੂੰ ਜਾਣਕਾਰੀ ਨਹੀਂ ਤਾਂ ਆਫ ਕੋਰਸ ਮੇਰੇ ਵਰਗਾ ਕਿੰਨਾ ਯੂਥ ਹੈ ਆਫਟਰ 80s ਆਫਟਰ 90s ਜਿਹੜਾ ਯੂਥ ਬੋਰਨ ਹੋਇਆ ਹੈਗਾ ਮੈਂ ਕਿਹਾ ਉਹਨਾਂ ਨੂੰ ਤਾਂ ਇਹ ਕਦੀ ਗੱਲ ਪਤਾ ਵੀ ਨਹੀਂ ਲੱਗਣੀ। ਦੇਖੋ 32 ਸਾਲ ਹੋ ਗਏ 34 ਸਾਲ ਹੋ ਗਏ ਧਰਮ ਯੁੱਧ ਮੋਰਚਿਆਂ ਨੂੰ ਇਨੀਸ਼ੀਏਟ ਹੋਏ ਨੂੰ 84 ਦੇ ਵਿੱਚ ਸਪਰੈਸ ਕਰ ਦਿੱਤਾ ਗਿਆ ਸੀ ਕਿੰਨਿਆਂ ਨੇ ਉਹ ਆਪਣੇ ਪਿੰਡੇ ਤੇ ਹਟਾਇਆ ਕਿੰਨਿਆਂ ਨੇ ਤਾਂ ਗ੍ਰਿਫਤਾਰੀਆਂ ਦਿੱਤੀਆਂ ਹੋਈਆਂ ਕਿੰਨੀਆਂ ਨੇ ਰਾਤਾਂ ਰਾਤਾਂ ਆਪਣੀ ਜੇਲ੍ਹ 'ਚ ਜਾ ਕੇ ਕੱਟੀਆਂ ਹੋਈਆਂ ਕਿੰਨੀਆਂ ਨੇ ਆਪਣੀ ਜ਼ਿੰਦਗੀ ਭਰ ਜੇਲ੍ਹਾਂ 'ਚ ਕੱਟਤੀ ਉਹ ਕਿਉਂਕਿ ਉਹ ਜਿਹੜੇ ਹੱਕਾਂ ਦੀ ਗੱਲ ਕਰਦੇ ਸੀ ਜਾਂ ਜੋ ਉਹਨਾਂ ਦੀ ਮੰਗਾਂ ਉਸ ਟਾਈਮ 'ਤੇ ਰੱਖੀਆਂ ਗਈਆਂ ਸੀ ਉਹਨਾਂ ਕਰਕੇ ਜਦੋਂ ਉਹ ਪ੍ਰਭਾਵਿਤ ਹੋ ਕੇ ਉਸ ਟਾਈਮ ਦੇ ਵਿੱਚ ਉਸ ਕਹਿ ਲਓ ਵੀ ਲਹਿਰ ਦੇ ਵਿੱਚ ਲੰਘ ਗਏ ਅਤੇ ਉਹਨਾਂ ਬਾਰੇ ਜਾਂ ਉਹਨਾਂ ਦੀ ਲਾਈਫ ਬਾਰੇ ਜਾਂ ਉਹਨਾਂ ਨੂੰ ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਨਹੀਂ ਜਾਂ ਕਹਿ ਲਓ ਵੀ ਵੱਡੀ ਸਕਰੀਨ ਦੇ ਉੱਪਰ ਕਦੀ ਉਹਨਾਂ ਦਾ ਨਾਮ ਆਵੇ ਜਾਂ ਕਦੀ ਉਹਨਾਂ ਨੂੰ ਆਪਾਂ ਯਾਦ ਕਰੀਏ ਉਹ ਕਿਸੇ ਨੇ ਕੋਸ਼ਿਸ਼ ਕਿਸੇ ਕਿਉਂ ਨਹੀਂ ਕੀਤੀ। ਮੈਂ ਕਹਿੰਦਾ ਹੁਣ ਭਾਵੇਂ ਘੱਲੂਘਾਰੇ ਦੇ ਵਿੱਚ ਵੀ ਜਿੰਨੇ ਸਿੰਘ ਸ਼ਹੀਦ ਹੋ ਗਏ ਉਹਨਾਂ ਦੀ ਟੋਟਲ ਨੰਬਰ ਆਫ ਕਾਊਂਟਿੰਗ ਨਹੀਂ ਕੀਤੀ ਗਈ। ਮੈਂ ਆਈ ਐਮ ਸਰਪ੍ਰਾਈਜ਼ਡ ਵੀ ਦੇਖੋ ਸਿੱਖ ਅਕਾਲ ਤਖ਼ਤ ਨੇ ਇਹ ਕੋਸ਼ਿਸ਼ ਕਿਉਂ ਨਹੀਂ ਉਸ ਟਾਈਮ 'ਤੇ ਕੀਤੀ ਵੀ ਅਸੀਂ ਪਿੰਡ ਪਿੰਡ ਜਾਂ ਸ਼ਹਿਰ 'ਚ ਜਾ ਕੇ ਇੱਕ ਲਿਸਟ ਤਿਆਰ ਕਰੀਏ ਵੀ ਜਿਹਦੇ ਨਾਲ ਤੁਹਾਨੂੰ ਟੋਟਲ ਐਗਜੈਕਟ ਡਿਫੀਨੇਟਿਵ ਨੰਬਰ ਵੀ ਪਤਾ ਲੱਗ ਸਕੇ ਵੀ ਇਹ ਘੱਲੂਘਾਰੇ ਦੇ ਦੌਰਾਨ ਕਿੰਨੇ ਸਿੰਘ ਸਿੰਘਣੀਆਂ ਦੇ ਬੱਚਿਆਂ ਦੀ ਸ਼ਹਾਦਤਾਂ ਹੋਈਆਂ ਨੇ। ਸੋ ਮੈਂ ਜਦੋਂ ਇਹ ਸਾਰਾ ਕੁਛ ਡਾਟਾ ਕਲੈਕਟਿਵਲੀ ਇਕੱਠਾ ਕੀਤਾ ਮੈਂ ਦੇਖਿਆ ਵੀ 7 ਜੂਨ ਨੂੰ ਹੁਣ ਵੀ ਜਦਕਿ 7 ਜੂਨ ਨੂੰ ਆਪਣਾ ਇਤਿਹਾਸ ਆਪਣੇ ਤੋਂ ਖੋਹ ਲਿਆ ਗਿਆ ਅਤੇ ਵਾਪਸ ਨਹੀਂ ਕੀਤਾ ਗਿਆ। ਜਸਵੰਤ ਸਿੰਘ ਖਾਲੜਾ ਉਹਨਾਂ ਨੂੰ 1995 ਦੇ ਵਿੱਚ ਕਾਰ ਵਾਸ਼ ਕਰਦੇ ਅਤੇ ਚੱਕ ਕੇ ਥਾਣੇ 'ਚ ਗੋਲੀ ਮਾਰਤੀ ਜਸਪਾਲ ਸਿੰਘ ਨੇ। ਕਾਕਾ ਇੰਦਰਜੀਤ ਸਿੰਘ 10 ਸਾਲ ਕਾਕਾ ਨੇ ਆਪਣੀ ਜਾਨ ਦੇ ਦਿੱਤੀ ਪੰਜਾਬੀ ਸੂਬਾ ਲੈਣ ਲਈ। ਸੋ ਇਹ ਗੱਲਾਂ ਬਾਤਾਂ ਕਿਸੇ ਨੇ ਦੱਸੀਆਂ ਕਿਉਂ ਨਹੀਂ ਅੱਜ ਤੱਕ? ਹਾਂ ਅਜਾਇਬ ਘਰ ਦੇ ਵਿੱਚ ਮਿਲਦੀਆਂ ਨੇ ਪਰ ਅਜਾਇਬ ਘਰ ਜਾਂਦਾ ਕੌਣ ਹੈ? ਕੋਈ ਅਜਾਇਬ ਘਰ ਦੀਆਂ ਤਾਂ ਮੈਂ ਕਹਿੰਦਾ 90% ਜਿਹੜੀ ਸੰਗਤ ਜਾਂਦੀ ਹੈ ਦਰਬਾਰ ਸਾਹਿਬ ਮੱਥਾ ਟੇਕਣ 80% ਨੂੰ ਤਾਂ ਅਜਾਇਬ ਘਰ ਦੀ ਪੌੜੀਆਂ ਦਾ ਨਹੀਂ ਪਤਾ ਹੁਣ ਕਿਹੜੇ ਪਾਸੇ ਅਜਾਇਬ ਘਰ ਹੈ। ਸੋ ਮੈਂ ਜਦੋਂ ਇਹ ਸਾਰੀ ਜਾਣਕਾਰੀ ਮੈਂ ਕਿਹਾ ਵੀ ਇਹ ਜਾਣਕਾਰੀ ਤਾਂ ਇੰਪੋਰਟੈਂਟ ਜਾਣਕਾਰੀ ਹੈ ਇਹਨੂੰ ਮੈਂ ਅੱਗੇ ਲੈ ਕੇ ਜਾਵਾਂ ਹੀ ਜਾਵਾਂ। ਸੋ ਉਹ ਸਾਰੀ ਗੱਲਾਂ ਬਾਤਾਂ ਨੂੰ ਲੈ ਕੇ ਮੈਂ ਇਹ ਫਿਲਮ ਬਣਾਈ ਹੈ ਤੇ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜੇ ਆਪਣਾ ਇਤਿਹਾਸ ਅਜਾਇਬ ਘਰ ਜੋਗਾ ਹੀ ਨਾ ਰਹਿ ਜੇ ਵੀ ਜੇ ਅਜਾਇਬ ਘਰ ਜਾਓਗੇ ਤਾਂ ਕਦੀ ਪੜ੍ਹੋਗੇ। ਆਪਣਾ ਇਤਿਹਾਸ ਹੈ ਆਪਣਾ ਉਹ ਬਹੁਤ ਟਾਈਮ ਪੀਰੀਅਡ ਹੈ ਜਿਹੜਾ ਬਹੁਤ ਪ੍ਰੈਸ਼ੀਅਸ ਟਾਈਮ ਪੀਰੀਅਡ ਸੀਗਾ ਉਹਨੂੰ ਇੱਕ ਤਰ੍ਹਾਂ ਦਾ ਸਾਹਮਣੇ ਤਾਂ ਲੈ ਕੇ ਆਇਆ ਜਾਵੇ ਜਾਂ ਇੱਕ ਜਿਹੜਾ ਸੱਚ ਹੈ ਜਾਂ ਕਈ ਗੱਲਾਂ ਲਿਖੀਆਂ ਪਈਆਂ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਤੋਂ ਕੀਤਾ ਜਾਵੇ।
जी बाट साहब, बाट साहब मेरे नाल फिल्म के डायरैक्टर तो नरेश कुमार गर्ग जी जुड़ चुके हैं जी, मैं उन्होंने भी शो के लै लैंना जी। पहला नरेश जी स्वागत है जी, थोड़ा भी भगत दिया खबर। हाँ जी शुक्रिया जी कुलजीत सिंह साहब, बहुत बहुत शुक्रिया। नरेश नरेश जी तुसी जे मैं थोड़ा थोड़ा जहा पिछोकड़ देखा तो तुसी जिहड़ी पहला फिल्म बनाई आ वह सीगी जी पत्ता पत्ता सिंघां दा वैरी, दूजी फिल्म जिहड़ी सी कौम दे हीरे वह एज एडिटर तुसी एज टैक्नीशियन तुसी जिहड़ी हैगी आ वह कीती आ, तीसरी फिल्म जिहड़ी हैगी आ तुसी हुण इस वार करमजीत बाठ हुणां दे नाल धर्म युद्ध मोर्चा कीती आ, ते तुहाडा जिहड़ा काफ़ी पंजाब दा जिहड़ा वह दौर रहा आ जिहदे बारे असीं अज गलबात कर रहे हां, तुहाडा उहदे नाल काफ़ी नेड़ला कह सकते हैं कि रिश्ता बनया होया। गर्ग साहब पहला तो जो थानू बाठ साहब ने अप्रोच किया सी तुहाडे मन विच की आया सीगा इस सबजैक्ट नू लैके? मेरे मन विच सब तो पहला तो यह आया सीगा कि बाठ साहब लई सत्कार जी, क्योंकि इदां दे विशे दे उत्ते सोचना और उन्हों सोच के अगे वधना, जबकि सोचदिया होया भी पता नहीं इहदे विच शायद बहुत वड्डियां अड़चना भी आ सकदियां मुलाकात हुई भी, और मैं बाठ साहब नूं फर्स्ट टाइम मिलिया उ उस वेले मैं यही सोच रहा था भी ये इंसान मतलब क्योंकि जे सिर्फ बिजनेस ही करना हो पैसा ही कमाना हो होर बहुत विषय ने जिन्हां ते फिल्मां बनाईआं जा सकदियां जी। और ऐदा दे विषय दे उत्ते फिल्म बनाउण दे लई जे कोई बंदा दिलों जुड़िया होवे किते कि उही बना सकदा है, हर बंदे दे बस दी गल नहीं है जी। तो मैं यही महसूस किया, मैं इन्हां दे लई उस वेले बड़ा मेरे मन दे विच सत्कार आया जी, और अभी जब भी आपां खड़े हां नाल कत्थे आपां जरूर इत्थे वर्क करांगे जी। बाठ साहब ते नरेश जी मैं चाहवांगा कि आपां गलबात जिहड़ी आपां कंटिन्यू रखीए फिल्म दे बारे, जिहड़े होर पहलू किहड़े किहड़े टच किए गए ने, की मुश्किलां तुहानूं शूटिंग दौरान आईयां जां की मुश्किलां तुहानूं इहदे रिसर्च विच आईयां, और किस कदों कदों फिल्म किते किते लग रही है उहदे बारे जिहड़ी गलबात असीं जारी रखांगे। पर मैं चाहवांगा तुसीं मेरे नाल जुड़े रहो, मैं दर्शकां दे नाल फिल्म दा ट्रेलर जिहड़ा है उह जरूर शेयर करना चाहवांगा तां कि साडे दर्शक ट्रेलर तो देख लैन, ते कल क्योंकि फिल्म रिलीज़ होने जा रही है तो अपना मन बना लैन कि उन्होंने कदों ते कित्थे देखनी है, भावें कि इंडिया विच फिल्म जिहड़ी अजे रिलीज़ नहीं हो रही, सरकारी बैन इहदे उपर लग्गिया उहदे बारे भी जिहड़ा हैगा आपां बाठ साहब तुहाडे नाल भी ते नरेश कुमार जी तुहाडे नाल भी गर्ग साहब तुहाडे नाल भी गल करांगे। ते मैं अपनी टैक्नीकल टीम नूं कहांगा कि एक बार धर्म युद्ध मोर्चा फिल्म का ट्रेलर जरूर प्ले कर दें ता कि दर्शक एक बार इहदा ट्रेलर देख लैन, फिर आप गलबात जारी रखते हैं जी। ए पंछी कला ए दे मगर शिकारी बहुत पिंडरावाला अपने आप नु पुलिस दे हवाले कर दे। संत संत जरनैल सिंह जी खालसा, पिंडरावाले पिंडरावाले दा कंडा कर दिए किदा सुरेंद्र शिंदे नु जेल दे विचो रहा इसे करके करवाया है। सत श्री अकाल जी। नाले आ सरकार कहंदी बई टकसाल नूं दसो की चाहीदा असीं देंगे। मैं कहना चाहुंदा बई इह टकसाल सरबंस सदानी गुरु गोबिंद सिंह जी दी चलाई हुई आ, जिहदे पहले मुखी मेरे तो 14वें थाई बाबा दीप सिंह जी होए आ, सो सरकार दसे उहनूं की चाहीदा। लाला जगत नारायण हाजर हो। जस साहब फौजा सिंह अपने हथियारबंद सिंघां दे नाल आया ते निरंकारियां ने अपने बचौली हथियार वरते। सीएम साहब किन्ने सिंह शहीद हो गए? ए तुसी होना जंजुआ साहब तुसी पूछ लो। रोडे 79 सिंह रोडे किन्नियां गोलियां मारियां सोडी दे चंद्र लाभ सिंह अल्लाह किथे है तुसी उहनूं मारिया नहीं अजे तक? सरदार जी ये जो आपके धर्मयुद्ध मोर्चे वाली डिमांड है ना ये तो पूरी होने वाली नहीं है। दित्ते आवाज नहीं रहना धर्म सिर दित्ते आवाज नहीं रहना हथियार
तेरे को भी ने हथियार साढ़े को भी ने आ जा कर लेने दो दो हाथ। अगर हम चौकी यहां बनाते हैं तो यहां से हम लोग कवर कर सकते हैं। मैं शरीर दे मरण नूं मौत नहीं गिणदा, जमीर दे मरण नूं मौत गिणदा। ਸਾਡੇ ਦਰਸ਼ਕਾਂ ਨੇ ਧਰਮ ਯੁੱਧ ਮੋਰਚਾ ਫਿਲਮ ਦਾ ਇਹ ਟ੍ਰੇਲਰ ਦੇਖਿਆ। ਇਹਦੇ ਵਿੱਚ ਇੱਕ ਖਾਸ ਗੱਲ ਜਿਹੜੀ ਹੈਗੀ ਹੈ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਕਾਫੀ ਕੁਛ ਫਿਲਮ ਦੇ ਪ੍ਰੋਡਿਊਸਰ ਅਤੇ ਡਾਇਰੈਕਟਰ ਵੱਲੋਂ ਫਿਲਮਾਇਆ ਵੀ ਗਿਆ, ਉਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ। ਉਹਨਾਂ ਦੇ ਕੁਛ ਇੱਕ ਡਾਇਲੋਗ ਜਿਹੜੇ ਸਾਨੂੰ ਰਿਕਾਰਡਿੰਗ ਦੇ ਫੋਰਮੈਟ ਦੇ ਵਿੱਚ ਔਨਲਾਈਨ ਸਾਈਟਾਂ ਦੇ ਉੱਪਰ ਮਿਲ ਜਾਂਦੇ ਆ, ਉਹਨਾਂ ਨੂੰ ਹੂ ਬਹੂ ਜਿਹੜਾ ਹੈ ਵਰਤਣ ਦੀ ਕੋਸ਼ਿਸ਼ ਕੀਤੀ। ਇੱਥੋਂ ਇਹ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਬਾਠ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੇ ਜਿਹੜੇ ਫੈਕਟਸ ਹੈਗੇ ਆ ਉਹਨਾਂ ਦੇ ਉੱਪਰ ਰਿਸਰਚ ਕੀਤੀ ਹੈ ਅਤੇ ਉਹਨਾਂ ਨੂੰ ਜਿਹੜਾ ਹੈਗਾ ਫਿਲਮਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਠ ਸਾਹਿਬ, ਕਿੰਨਾ ਕੁ ਮੁਸ਼ਕਲ ਰਿਹਾ ਇਹ ਸਾਰੇ ਈਵੈਂਟਸ ਨੂੰ ਇਕੱਠਿਆਂ ਇੱਕ ਫਿਲਮ ਦੇ ਰੂਪ ਦੇ ਵਿੱਚ ਪਰਵਾਉਣਾ? ਕਿਉਂਕਿ ਜੇ ਮੈਂ ਗੱਲ ਕਰਾਂ ਜੇ ਫਿਲਮ ਦੀ, ਤਾਂ ਫਿਲਮ ਦੇ ਵਿੱਚ 1947 ਤੋਂ ਲੈ ਕੇ ਤੁਸੀਂ ਸ਼ੁਰੂਆਤ ਕੀਤੀ ਆ ਕਿ ਕਿਸ ਤਰੀਕੇ ਨਾਲ ਪੰਜਾਬ ਜਿਹੜਾ ਹੈ ਉਹ ਜਦੋਂ ਬ੍ਰਿਟਿਸ਼ਰਸ ਤੋਂ ਵੱਖਰੇ ਹੋਏ ਆ ਤਾਂ ਪੰਜਾਬ ਦੇ ਕੀ ਹਾਲਾਤ ਸੀ, ਔਰ ਕਿਸ ਤਰੀਕੇ ਨਾਲ 1950 ਦੇ ਵਿੱਚ ਜਿਹੜਾ ਪੰਜਾਬ ਹੈ ਉਹ ਆਪਣੇ ਹੱਕਾਂ ਦੀ ਗੱਲ ਕਰਨ ਲੱਗਿਆ। ਔਰ ਇਹ ਗੱਲ ਚੱਲਦਿਆਂ ਚੱਲਦਿਆਂ ਜਿਹੜੀ ਹੈਗੀ ਆ 84 ਤੱਕ ਮੇਰਾ ਖਿਆਲ ਤੁਸੀਂ ਫਿਲਮ ਦੇ ਵਿੱਚ ਲੈ ਕੇ ਆਏ ਹੋ ਬਹੁਤ ਸਾਰੀਆਂ ਚੀਜ਼ਾਂ, ਜਿੱਦਾਂ ਤੁਸੀਂ ਕਿਹਾ ਕਿ ਅਨੰਦਪੁਰ ਸਾਹਿਬ ਦਾ ਮਤਾ, ਪਾਣੀਆਂ ਦਾ ਮਤਾ, ਧਰਮ ਯੁੱਧ ਮੋਰਚਾ, ਬਹੁਤ ਸਾਰੇ ਜਿਹੜੇ ਇਹਦੇ ਵਿੱਚ ਅਲੱਗ ਅਲੱਗ ਈਵੈਂਟ ਹੈਗੇ ਆ ਉਹ ਤੁਸੀਂ ਕਵਰ ਕੀਤੇ ਆ, ਕਿੰਨਾ ਕੁ ਮੁਸ਼ਕਲ ਰਿਹਾ ਤੁਹਾਡੇ ਵਾਸਤੇ ਇਹਨਾਂ ਸਾਰੇ ਈਵੈਂਟਸ ਨੂੰ ਇੱਕ ਕੜੀ ਦੇ ਵਿੱਚ ਪਰੋਣਾ, ਜਾਂ ਇਹ ਈਵੈਂਟ ਆਪਸ ਦੇ ਵਿੱਚ ਤੁਹਾਨੂੰ ਆਪਣੇ ਆਪ ਜੁੜਦੇ ਚਲੇ ਗਏ? ਦੇਖੋ, ਮੈਂ ਇੱਕ ਗੱਲ ਬਹੁਤ ਬੜੀ, ਜਦੋਂ ਤਾਂ ਮੈਂ ਫਿਲਮ ਬਾਰੇ ਸੋਚਿਆ ਜਾਂ ਮੈਂ ਵੈਸੇ ਆਪਣੇ ਆਪ ਨੂੰ ਕਦੀ ਕਦੇ ਮੈਂ ਸੋਚਦਾ ਵੀ ਚਲੋ ਫਾਈਨੈਂਸ਼ੀਅਲ ਪੁਆਇੰਟ ਆਫ ਵਿਊ ਤਾਂ ਇੱਕ ਚੀਜ਼ ਹੈ, ਬਟ ਆਪਣੇ ਆਪ ਨੂੰ ਇਹ ਦੇਖਣਾ ਵੀ ਮੈਨੂੰ ਇਹ ਕਾਰਜ ਕਰਨ ਦਾ ਕਹਿ ਲਓ ਵੀ ਸੁਭਾਗ ਮਿਲਿਆ ਜਾਂ ਆਈ ਐਮ ਲੱਕੀ ਕਿ ਵੀ ਮੈਂ ਅੱਜ ਇਹ ਪ੍ਰੋਜੈਕਟ 'ਤੇ ਕੰਮ ਕਰ ਪਾਇਆ। ਕਿਉਂਕਿ ਦੇਖੋ, ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੈ, ਕਿਸੇ ਕਿਸੇ ਦੇ ਜੁੰਮੇ ਹੀ ਆਉਂਦੀ ਹੈ। ਅਤੇ ਜੇ ਘੱਲੂਘਾਰੇ 'ਤੇ ਅੱਜ ਪਹਿਲੀ ਵਾਰੀ 32 ਸਾਲ ਬਾਅਦ ਫਿਲਮ ਬਣ ਕੇ ਆਪਾਂ ਪੰਜਾਬੀਆਂ ਨੂੰ ਜਾਂ ਸਿੱਖ ਭਾਈਚਾਰਿਆਂ ਨੂੰ ਪਹਿਲੀ ਵਾਰੀ ਕੋਈ ਇਹੋ ਜਿਹੀ ਚੀਜ਼ ਬਣਾ ਕੇ ਦੇ ਰਹੇ ਹਾਂ, ਤਾਂ ਉਹ ਆਪਾਂ ਕਹਾਂਗੇ ਵੀ ਆਪਾਂ ਲੱਕੀ ਹੈ ਵੀ ਮੈਨੂੰ ਵਾਹਿਗੁਰੂ ਨੇ ਚੂਜ਼ ਕੀਤਾ ਵੀ ਤੂੰ ਕਾਕਾ ਵੀ ਇਹ ਵੀ ਜਿਵੇਂ ਸੋਰੀ ਬੰਦਾ ਮੇਰੇ ਕਹਿਣ ਦਾ ਮਤਲਬ ਵੀ ਮੈਂ ਲੱਕੀ ਹਾਂ ਵੀ ਇਹਨੂੰ ਚੂਜ਼ ਕੀਤਾ। ਤੇ ਜਦੋਂ ਤੋਂ ਫਿਰ ਮੈਂ ਇਹਨੂੰ ਲਿਖਣਾ ਵੀ ਸ਼ੁਰੂ ਕੀਤਾ ਨਾ, ਮੈਂ ਜਦੋਂ ਇਹਨੂੰ ਸਟੋਰੀ ਰਾਈਟਿੰਗ ਦੇ ਦੌਰਾਨ ਜਾਂ ਹੋਰ ਵੀ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਗਈਆਂ, ਡਾਇਰੈਕਟਰ ਨਰੇਸ਼ ਜੀ ਨੂੰ ਵੀ ਪਤਾ ਹੈ, ਇੰਨੀ ਪੋਜ਼ਿਟਿਵ ਚੀਜ਼ਾਂ ਹੋਈਆਂ ਵੀ ਜਿਵੇਂ ਕਹਿ ਲਓ ਵੀ ਆਪੇ ਚੀਜ਼ਾਂ ਨਾਲ ਦੀ ਨਾਲ ਹੁੰਦੀਆਂ ਰਹੀਆਂ। ਫੋਰ ਐਗਜ਼ਾਮਪਲ, ਜਿਵੇਂ ਅਸੀਂ ਸ਼ੂਟ ਕਰਨਾ ਸੀ ਸੀਨ, ਨਰੇਸ਼ ਜੀ ਨੂੰ ਯਾਦ ਹੋਊਗਾ ਜਿੱਦਣ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੇਲ੍ਹ ਦੇ ਵਿੱਚੋਂ ਰਿਹਾ ਹੁੰਦੇ ਨੇ, ਉਹ ਸੀਨ ਜਦੋਂ ਅਸੀਂ ਸ਼ੂਟ ਕਰਕੇ ਤੇ ਉਹ ਤੋਂ ਬਾਅਦ ਅਸੀਂ ਐਕਚੁਅਲ ਦੇ ਵਿੱਚ ਵੀਡੀਓ ਮਿਲਿਆ ਸਾਨੂੰ, ਜਿਹੜਾ ਐਕਚੁਅਲ ਦੇ ਵਿੱਚ ਵੀਡੀਓ ਇੱਕ ਬਣਿਆ ਹੋਇਆ ਸੀ ਵੀ ਜਦੋਂ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਹਦੀ ਇੰਨੀ ਜ਼ਿਆਦਾ ਓਰੀਜਨੈਲਿਟੀ ਪ੍ਰਿਜ਼ਰਵ ਹੋਈ। ਉਵੇਂ ਜਿਵੇਂ ਮੈਂ ਦੱਸ ਰਿਹਾ ਵੀ ਜਿਵੇਂ ਹੀ ਮੈਂ ਸੋਚਦਾ ਗਿਆ ਵੀ ਇਵੇਂ ਕਾਰਜ ਕਰਨਾ, ਉਵੇਂ ਹੀ ਹੋਈ ਗਿਆ। ਜਦੋਂ ਪੈਸੇ ਵੱਲੋਂ ਵੀ ਜਦੋਂ ਤੰਗੀ ਆਉਂਦੀ ਸੀ ਤਾਂ ਆਪੇ ਹੀ ਵਾਹਿਗੁਰੂ ਨੇ ਕੋਈ ਹੀਲਾ ਵਸੀਲਾ ਬਣਾ ਕੇ ਵੀ ਫਾਈਨੈਂਸ਼ੀਅਲ ਤੌਰ ਤੋਂ ਵੀ ਸਟਰੋਂਗ ਹੁੰਦੇ ਗਏ। ਸੋ ਬਹੁਤ ਜ਼ਿਆਦਾ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਜੀ, ਤੇ ਬਹੁਤ ਕਹਿ ਲਓ ਵੀ ਔਖਾ ਤਾਂ ਚਲੋ 2 ਸਾਲ ਲੱਗੇ ਹੈ, ਬਟ ਜੇ ਆਪਾਂ ਕਹੀਏ ਵੀ ਵੇਅਰ ਦੇਰ ਇਜ਼ ਅ ਵਿਲ ਦੇਰ ਇਜ਼ ਅ ਵੇ, ਸੋ ਵਾਹਿਗੁਰੂ ਨੇ ਕਾਰਜ ਕਰਵਾਉਣਾ ਹੀ ਤੇ ਆਪੇ ਹੀ ਕਰਵਾ ਲਿਆ ਜੀ। ਜੇ ਨਰੇਸ਼ ਗਰਗ ਸਾਹਿਬ, ਜੇ ਮੈਂ ਕਰੈਕਟਰਸ ਦੀ ਗੱਲ ਕਰਾਂ, ਫਿਲਮ ਦੇ ਵਿੱਚ ਬਹੁਤ ਸਾਰੇ ਜਿਹੜੇ ਕਰੈਕਟਰ ਹੈਗੇ ਨੇ, ਜਿਹੜੇ ਕਿਰਦਾਰ ਹੈਗੇ ਨੇ, ਉਹ ਅਸਲ ਜਿਹੜੇ ਕਿਰਦਾਰ ਹੋਏ ਨੇ ਇਸ ਪੂਰੇ ਸਮੇਂ ਦੇ ਦੌਰਾਨ, ਉਹਨਾਂ ਦੇ ਉੱਪਰ ਆਧਾਰਿਤ ਵੀ ਨਹੀਂ ਮੈਂ ਕਹਾਂਗਾ, ਉਹੀ ਨੇ। ਅਤੇ ਤੁਸੀਂ ਉਹਨਾਂ ਦੇ ਲਈ ਕਾਸਟਿੰਗ ਕਿੱਦਾਂ ਕੀਤੀ, ਉਹਨਾਂ ਨਾਲ ਮਿਲਦੇ ਜੁਲਦੇ ਚਿਹਰੇ ਮੂਹਰੇ, ਉਹਨਾਂ ਨੂੰ ਸਟੱਡੀ ਕਿੱਦਾਂ ਕੀਤਾ ਕਿ ਉਹਨਾਂ ਦੀ ਚਾਲ ਢਾਲ ਕਿੱਦਾਂ ਸੀ, ਉਹ ਕਿੱਦਾਂ ਗੱਲ ਕਰਦੇ ਸੀ, ਉਹਨਾਂ ਦਾ ਜੀਵਨ ਕਿੱਦਾਂ ਦਾ ਸੀਗਾ, ਤਾਂ ਕਿ ਤੁਸੀਂ ਲੋਕਾਂ ਨੂੰ ਦਿਖਾ ਸਕੋ? ਔਰ ਮੈਨੂੰ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਕਿ ਫਿਲਮ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਉਸ ਸਮੇਂ ਦੇ ਲੋਕ ਸਨ ਜਿਹੜੇ
ਜਿਹੜੇ ਕਿਰਦਾਰ ਹਨ ਇਸ ਵੇਲੇ ਫਿਲਮ ਦੇ ਜੀ? ਮੈਂ ਸਭ ਤੋਂ ਪਹਿਲਾਂ ਬਾਠ ਸਾਹਿਬ ਦੀ ਗੱਲ ਨੂੰ ਅੱਗੇ ਤੋਰਾਂਗਾ। ਜਿਵੇਂ ਗੱਲ ਕਰ ਰਹੇ ਸੀਗੇ ਵੀ ਉਹਦੇ ਵਿੱਚ ਪਰਮਾਤਮਾ ਦਾ ਵਾਹਿਗੁਰੂ ਦਾ ਬੜਾ ਹੱਥ ਰਿਹਾ ਉਸ ਵੇਲੇ, ਤੇ ਬਾਕੀ ਗੱਲ ਸਹੀ ਹੈ। ਜਦੋਂ ਵੀ ਮੇਰੇ ਨਾਲ ਗੱਲ ਕਰਦੇ ਸੀਗੇ ਤੇ ਮੈਨੂੰ ਇਹੀ ਕਹਿੰਦੇ ਸੀਗੇ ਵੀ ਨਰੇਸ਼ ਜੀ ਦੇਖੋ ਮੈਂ ਇਹਨੂੰ ਇੱਕ ਸੇਵਾ ਭਾਵ ਦੇ ਨਾਲ ਲੈ ਕੇ ਚੱਲ ਰਿਹਾ ਹਾਂ, ਹੈ ਨਾ, ਮੈਂ ਦਿਲੋਂ ਇਹ ਮੈਨੂੰ ਪਤਾ ਕਿ ਮੈਂ ਕੀ ਸੋਚ ਰਿਹਾ ਹਾਂ, ਔਰ ਪਰਮਾਤਮਾ ਵਾਹਿਗੁਰੂ ਸਾਡੇ ਨਾਲ ਹੈ ਤੇ ਉਹ ਸਾਡੀ ਹੈਲਪ ਕਰੇਗਾ। ਔਰ ਵਾਕਈ ਉਸੇ ਤਰ੍ਹਾਂ ਹੁੰਦਾ ਗਿਆ। ਔਰ ਜਦੋਂ ਆਪਾਂ ਕਰੈਕਟਰ ਫਾਈਨਲ ਕਰਨੇ ਸੀਗੇ, ਨੈਚੁਰਲੀ ਤੁਸੀਂ ਸੋਚ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਬੈਠ ਕੇ ਇੱਥੇ ਔਰ ਸਾਰੇ ਕਰੈਕਟਰ ਨੂੰ ਮੈਚ ਕਰਨਾ, ਬਹੁਤ ਸਾਰੇ ਕਰੈਕਟਰ ਦੀਆਂ ਫੋਟੋਗ੍ਰਾਫਸ ਵੀ ਕਈ ਵਾਰੀ ਅਵੇਲੇਬਲ ਨਹੀਂ ਹੁੰਦੀਆਂ, ਬਾਡੀ ਲੈਂਗੁਏਜ ਵੀ ਦੇਖਣੀ ਪੈਂਦੀ ਆ, ਸਾਰਾ ਕੁਛ ਦੇਖਣਾ ਪੈਂਦਾ। ਔਰ ਇਹਦੇ ਵਿੱਚ ਇੱਕ ਕਿਸੇ ਸ਼ਕਤੀ ਨੇ ਸਾਡੇ ਨਾਲ ਕੰਮ ਕੀਤਾ ਆਪਣੇ ਆਪ। ਮੈਂ ਤੁਹਾਨੂੰ ਦੱਸਦਾ, ਮੇਨ ਸਾਡਾ ਕਰੈਕਟਰ ਸੰਤ ਸੰਜੀ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਦਾ ਜਦੋਂ ਕਰੈਕਟਰ ਆਪਾਂ ਫਾਈਨਲ ਕਰਨਾ ਸੀਗਾ, ਉਹਨਾਂ ਦੇ ਉੱਤੇ ਬਹੁਤ ਵੱਡੇ ਵਰਕ ਦੀ ਲੋੜ ਸੀਗੀ ਔਰ ਸਾਰਾ ਕੁਛ। ਔਰ ਜਿਸ ਦਿਨ ਉਹਨਾਂ ਦਾ ਪੂਰਾ, ਜਦਕਿ ਕੈਮਰਾ ਬੈਕ ਤੇ ਲੱਗਿਆ ਹੋਇਆ, ਹੈ ਨਾ, ਮੈਂ ਸਾਹਮਣੇ ਬੈਠ ਕੇ ਸ਼ਾਟ ਡਿਸਕਸ ਕਰ ਰਿਹਾ, ਔਰ ਜਦੋਂ ਮੈਂ ਪੂਰਾ ਰੂਟ ਦੇਖਿਆ ਤੇ ਉਸ ਵੇਲੇ ਮੇਰੀਆਂ ਅੱਖਾਂ ਭਰ ਰਹੀਆਂ। ਉਹ ਅੱਖਾਂ ਭਰਨ ਦਾ ਕਾਰਨ ਇਹ ਸੀਗਾ ਵੀ ਸਾਡਾ ਮੇਨ ਕੈਰੈਕਟਰ ਜਿਹੜਾ ਨਾ, ਉਹ ਇੰਨਾ ਕੁ ਹੂ ਬਹੂ ਔਰ ਇੰਨਾ ਕੁ ਮੈਨੂੰ ਲੱਗ ਰਿਹਾ ਸੀਗਾ ਜਿਵੇਂ ਉਹ ਸਾਕਸ਼ਾਤ ਮੇਰੇ ਸਾਹਮਣੇ ਬੈਠੇ ਆ। ਔਰ ਮਤਲਬ ਮੇਰੇ ਮੇਰੇ ਮਤਲਬ ਜਿਹੜੇ ਜਜ਼ਬਾਤ ਸੀਗੇ ਮੈਂ ਦੱਸ ਨਹੀਂ ਸਕਦਾ ਉਸ ਵੇਲੇ ਮੈਂ ਕੀ ਮਹਿਸੂਸ ਕਰ ਰਿਹਾ ਸੀਗਾ। ਇਹਦੇ ਉੱਤੇ ਇੱਕ ਕਿਸੇ ਮਤਲਬ ਹੋਰ ਸ਼ਕਤੀ ਨੇ ਕੰਮ ਕੀਤਾ ਜਿਹਨੇ ਸਾਰਾ ਕੁਛ ਸੈੱਟ ਤੋਂ ਕਰਵਾਇਆ ਔਰ ਆਪਣੇ ਆਪ ਹੀ ਸਾਰੇ ਕਰੈਕਟਰ ਉਵੇਂ ਦੇ ਉਵੇਂ ਬਣਦੇ ਚਲੇ ਗਏ ਔਰ ਸਾਰਾ ਕੁਛ ਹੀ ਮਤਲਬ ਵਧੀਆ ਹੁੰਦਾ ਚੱਲਿਆ। ਦੁਬਾਰਾ ਮੇਰੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ ਜੀ, ਮੈਂ ਉਹਨਾਂ ਨੂੰ ਵਟਸਐਪ ਪਹਿਲਾਂ ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ, ਫਿਰ ਤੁਹਾਨੂੰ ਤੁਹਾਡੇ ਵੱਲ ਦੁਬਾਰਾ ਆਉਣਾ ਜੀ। ਹੈਲੋ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ ਕੌਣ ਬੋਲ ਰਿਹਾ ਜੀ, ਤੁਸੀਂ ਕਿੱਥੋਂ ਬੋਲ ਰਹੇ ਜੀ? ਹੰਸਰਾ ਸਾਹਿਬ ਕੀ ਹਾਲ ਹੈ ਜੀ? ਸਰ ਸਰ ਕੀ ਕਹਿਣਾ ਚਾਹੋਗੇ ਜੀ ਅੱਜ ਧਰਮ ਯੁੱਧ ਮੋਰਚਾ ਤੇ ਜੀ? ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਇੱਕ ਹਿਸਟਰੀ ਦਾ ਦਸਤਾਵੇਜ਼ ਕ੍ਰੀਏਟ ਕਰ ਦਿੱਤਾ ਜਿਹੜਾ ਕਿ ਰਹਿੰਦੀ ਦੁਨੀਆਂ ਤੱਕ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਦੇ ਲਈ ਬੜਾ ਸੁਖਾਲਾ ਹੋ ਜਾਏਗਾ ਇਸ ਪੇਚੀਦਾ ਮਾਮ ਮਸਲੇ ਨੂੰ ਸਮਝਣ ਦੇ ਲਈ, ਕਿਉਂਕਿ ਜੋ ਕੁਛ 1970 ਤੋਂ ਲੈ ਕੇ ਖਾਸ ਕਰਕੇ 1984 ਤੱਕ ਵਾਪਰਿਆ, ਇਹ ਇੱਕ ਬਹੁਤ ਵੱਡਾ ਦੁਖਾਂਤ ਹੈ ਤੇ ਬਹੁਤ ਸਾਰੇ ਸਿੱਖ ਸ਼ਹਿਦ ਉਸ ਨੂੰ ਉਹਨਾਂ ਨਹੀਂ ਜਾਣਦੇ। ਸਿਰਫ 1984 ਦੇ ਬਾਅਦ ਸਾਹਿਬ ਤੇ ਅਟੈਕ ਦੀਆਂ ਗੱਲਾਂ ਬਹੁਤ ਜ਼ਿਆਦਾ ਹੋਈਆਂ, ਪਰ ਉਸ ਪੀਰੀਅਡ ਦੀਆਂ ਵੱਲਾਂ ਗੱਲਾਂ ਬਹੁਤ ਘੱਟ ਹੋਈਆਂ, ਜਦੋਂ ਕਿ ਬਹੁਤ ਜ਼ਿਆਦਾ ਜ਼ੁਲਮ ਸਿੱਖਾਂ ਦੇ ਉੱਤੇ ਉਸ ਪੀਰੀਅਡ ਦੌਰਾਨ ਹੋਇਆ ਜੀ। ਦੂਸਰੀ ਗੱਲ, ਮੈਂ ਇੱਕ ਫਿਲਮ ਦੀ ਤੁਸੀਂ ਬੇਟਾ ਦੀ ਦੇ ਨਾਲ ਅਸੀਂ ਉਡੀਕ ਕਰ ਰਹੇ ਹਾਂ, ਕੱਲ੍ਹ ਨੂੰ 1 ਵਜੇ ਦਾ ਸ਼ੋਅ ਹੈ ਜਿਹੜਾ ਸਾਡੇ ਟੋਰਾਂਟੋ ਦੇ ਵਿੱਚ ਮੀਡੀਆ ਐਂਡ ਸਾਡੇ ਸਾਰੇ ਵੇਖਣਗੇ, ਅਸੀਂ ਵੀ ਉਹਨਾਂ ਦੇ ਨਾਲ ਵੇਖਾਂਗੇ। ਤੇ ਪਰ ਮੈਂ ਦੇਖ ਰਿਹਾ ਸੀ ਕਿ ਇੱਕ ਕਾਰਟੂਨ ਫਿਲਮ ਬਣੀ ਸੀ ਸਾਹਿਬਜ਼ਾਦਿਆਂ ਦੇ ਇਤਿਹਾਸ ਦੇ ਉੱਤੇ, ਜਿਹੜੀ ਪਿਛਲੇ ਸਾਲ ਕਾਰਟੂਨ ਦੇ ਵਿੱਚ ਸਾਹਿਬਜ਼ਾਦੇ ਆਉਂਦੇ ਸੀ ਤਾਂ ਲੋਕ ਫੁੱਟ ਫੁੱਟ ਰੋ ਗਏ ਸੀ ਕਿਸੇ ਖਾਸ ਸਬਜੈਕਟ ਨੂੰ ਲੈ ਕੇ ਬਣਾਈ ਜਾਵੇ ਉਹਨੂੰ ਦੇਖਣਾ ਵੱਖਰੀ ਗੱਲ ਹੈ, ਕਿਉਂਕਿ ਖਾਸ ਨੂੰ ਤੁਹਾਡੇ ਸਾਹਮਣੇ ਉਹਨਾਂ ਹੀ ਕਰੈਕਟਰ ਦੇ ਵਿੱਚ, ਜਿਸ ਤਰ੍ਹਾਂ ਗਰਗ ਸਾਹਿਬ ਦੱਸ ਰਹੇ ਸੀ ਗੁਰੂ ਪਾਤਸ਼ਾਹ ਦੀ ਬੜੀ ਮਿਹਰ ਹੋਈ ਕਿ ਸਾਨੂੰ ਜਿਹੋ ਜਿਹੇ ਕਰੈਕਟਰ ਚਾਹੀਦੇ ਸੀਗੇ ਉਹੋ ਜਿਹੇ ਕਰੈਕਟਰ ਆਪਣੇ ਆਪ ਜੁੜਦੇ ਰਹੇ, ਕੋਈ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕਿ ਤੁਸੀਂ ਬਾਲੀਵੁੱਡ ਤੋਂ ਲਿਆ ਕੇ ਬੰਦੇ ਬੜੇ ਹਾਡੇ ਵਧੇ ਕਲਾਕਾਰ ਖੜੇ ਕਰ ਦਿੱਤੇ, ਪਰ ਗੁਰੂ ਨੇ ਇਹੋ ਜਿਹਾ ਕੁਛ
प्रोग्राम देख रहे दर्शकों के इमोशनस भी इस तरह होंगे और बहुत सारे जो भी असी फिल्म के दे ट्रेलर देखते हैं तो एक इमोशन अपने आप जिहड़ा जिहड़ा दर्दी आ जिन्हों पता है कि साडे नाल की बीती सी की घटनावां होईयां उहदा दर्द अपने आप जिहड़ा है कनैक्ट कर जांदा। बट साहब असी गल कर रहे सीगे कि फिल्म दे विच बहुत सारे किरदार जिहड़े असल किरदारां तों प्रभावित ने असल किरदार ही फिल्माउण दी कोशिश कीती है। थोड़ा जिहा फिल्म दे जिहड़े खास किरदार हैगे उहनां बारे साडे दर्शकां नूं जरूर दसो क्योंकि जे मैं गल करां खालड़ा साहब नूं बहुत सारे लोग क्योंकि इत्थे मनुखी अधिकारां दी कैनेडा दे विच गल बहुत हुंदी है ते खालड़ा साहब नूं बहुत सारे लोग पहचानदे ने उह बड़ी बड़ी आराम नाल पहचाने जा रहे ने। संत जरनैल सिंह जी खालसा भिंडरां वालियां नूं बहुत जल्दी एकदम पहचान लिया जांदा पर बाकी जिहड़े होर फिल्म दे विच किरदार ने जिहड़े एक कहानी नूं जिहड़े दर्शाउणगे उहनां बारे थोड़ा जिहा बाट साहब जरूर जिक्र कर दिओ जी। हाँ जी देखो भाई अमरीत सिंह जी ने काका इंद्रजीत सिंह है 10 साल काका इंद्रजीत सिंह ने जनरल शबेग सिंह ने सुरेंद्र सिंह सोधी ने भाई रणजीत सिंह ने जिन्होंने निरंकारी गुरबचन सिंह का कतल किया तो बाद उम्र कैद भी कट्टी है उस तो बाद भाई रशपाल सिंह जी ने संत जरनैल सिंह जी खालसा पिंडरांवाले दे पीए सीगे बीबी प्रीतम कौर खालसा ने उन्हों का 18 दिन का काका भाई मनप्रीत सिंह है जिन्हां ने अपनी शहादत दी है। सब तो छोटी उम्र का काका 18 दिन का काका सीगा जी जिन्हां ने शहादत दी है घल्लूघारे के दौरान उन्हें जी असी दिखाए जी उस तो बाद चंदोकलां दे विच पट्टी उस टाइम का डी जी पी सीगा आई थिंक एस एस पी जा एग्जैक्टली हुण मैनूं उन्हां दा डेजिग्नेशन नहीं पता पट्टी सीगा नाल मांगड़ सीगा मांगड़ ते पट्टी दो पुलिस ऑफिसर सीगे जिन्हां ने टकसाल दी बसां नूं अग लाई सी ते जीप नूं भी अग लगाई सी जिहदे विच गुरु साहब नूं अगन भेट कीता सी इन्हां दोनों ने। उस तों बाद लाला जगत नारायण है लौंगोवाल दिखाया सी इहदे विच सो सी सारे करैक्टर्स इहदे विच दिखाए ने जी। बट साहब एक जे आप अजोके समय की जी पंजाब की सरकार है बहुत सारे शायद साढ़े जोड़े नौजवान पीढ़ी होनी उन्होंने ये भी नहीं पता होना कि धर्म युद्ध मोर्चा जोड़ा है वह संत जरनैल सिंह जी खालसा वालों शुरू नहीं किया गया उस वेले श्रोमणी अकाली दल वालों जोड़ा ये जोड़ा मोर्चा सगा आनंदपुर साहब के मते पास कराने सेंटर गौरमेंट तो शुरू किया गया और संत जरनैल सिंह खालसा जी नूं रिक्वेस्ट करके नाल लिया गया सी। अजोकी सरकार पंजाब दे विच पिछले 9-10 सालों तो श्रोमणी अकाली दल बादल दी है और तुसी उस सरकार दे दौरान ही उत्थे ये फिल्म बनाई है और इदां नहीं हो सकता कि सरदार प्रकाश सिंह बादल उस वेले अगर इनवॉल्व सी ते अज फिल्म दे विच ओह इनवॉल्व ना होण ते उस इस चीज़ नूं तुसी किदां मैनेज कर पाए पंजाब दे विच शूटिंग करदिआं? निरंकारी जान तो बाद अमृतसर से गोली चल के बंद हो जाती है जी। गोली चलन तो बाद जो दलबीर सिंह पत्रकार नूं पता लगता है अमृतसर 13 अप्रैल 1978 नूं गोली चल गई है जिथे उन्होंने समागम रखा सी निरंकारियां ने तां उस तों बाद जदों अपना स्कूटर लैके उत्थे पहुंचदे आ ते उत्थे एक जोशी सीगा जी जिहड़ा उन्होंने इंटरव्यू दस्सिया वी जोशी ने
ਦਲਬੀਰ ਸਿੰਘ ਨੂੰ ਦੱਸਿਆ ਵੀ ਸੀ ਐਮ ਸਾਹਿਬ ਤਾਂ ਬੰਬੇ ਨਹੀਂ ਆ, ਉਹ ਤਾਂ ਸਰਕਟ ਹਾਊਸ ਬੈਠੇ ਆ। ਉਹ ਕਹਿੰਦਾ ਵੀ ਉਹ ਤਾਂ ਬੰਬੇ ਗਏ ਆ, ਉਹ ਕਹਿੰਦਾ ਬੰਬੇ ਕੋਈ ਨੀ ਗਏ ਜੀ, ਸਰਕਟ ਹਾਊਸ ਬੈਠੇ ਆ। ਤੇ ਉਹ ਸਕੂਟਰ ਲੈ ਕੇ ਆਪਣਾ ਤੇ ਜਦੋਂ ਸਰਕਟ ਹਾਊਸ ਪਹੁੰਚਦੇ ਆ ਤਾਂ ਉਹ ਟ੍ਰੇਲਰ ਚ ਤੁਸੀਂ ਸ਼ਾਰਟ ਪਾਇਆ ਤੇ ਉਹ ਕਹਿੰਦੇ ਵੀ ਕਿੰਨੇ ਸਿੰਘ ਸ਼ਹੀਦ ਹੋ ਗਏ, ਤੁਸੀਂ ਉਰੇ ਬੈਠੇ ਹੋ। ਉਹ ਕਹਿੰਦਾ ਮੈਨੂੰ ਵੀ ਪੁੱਛਦਾ, ਆਹ ਡੀ ਸੀ ਬੈਠਾ ਜੰਜੂ, ਇਹਨੂੰ ਪੁੱਛਦਾ। ਸੋ ਅਸੀਂ ਐਗਜੈਕਟਲੀ ਸੇਮ ਡਾਇਲੋਗ ਫਿਲਮ ਦੇ ਵਿੱਚ ਪਾਇਆ ਵੀ ਮੈਨੂੰ ਵੀ ਪੁੱਛਦਾ, ਤੂੰ ਆਹ ਜੰਜੂ ਇਹਨੂੰ ਪੁੱਛ ਲਾ। ਸੋ ਅਸੀਂ ਐਗਜੈਕਟਲੀ ਦਿਖਾਇਆ ਜੀ, ਇਹਦੇ ਵਿੱਚ ਕੋਈ ਲੁਕਾਉਣ ਛੁਪਾਉਣ ਵਾਲੀ ਗੱਲ ਨਹੀਂ ਹੈਗੀ, ਸਾਰਾ ਕੁਛ ਔਨ ਰੈਕਰਡ ਹੈਗਾ, ਸਾਰਾ ਕੁਛ ਅਵੇਲੇਬਲ ਹੈ। ਤੇ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਉੱਥੇ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਫਿਲਮ ਦੀ ਸ਼ੂਟਿੰਗ ਹੁੰਦੀ ਆ, ਸਰਕਾਰ ਵੱਲੋਂ ਕਿਸੇ ਤਰੀਕੇ ਦਾ ਕੋਈ ਪ੍ਰੈਸ਼ਰ ਜਾਂ ਕੋਈ ਦਬਾਅ ਤੇ ਨਹੀਂ ਮਿਲਿਆ ਤੁਹਾਨੂੰ ਪੰਜਾਬ ਵਿੱਚ? ਉਹਨਾਂ ਨੇ ਤਾਂ ਕੋਈ ਦਬਾਅ ਛੱਡਿਆ ਨਹੀਂ ਜੀ, ਪਰ ਵਾਹਿਗੁਰੂ ਦੇ ਚਰਨਾਂ 'ਚ ਮੈਂ ਦਰਬਾਰ ਸਾਹਿਬ ਅਰਦਾਸ ਕੀਤੀ ਸਤਿਗੁਰ ਦੇ ਚਰਨਾਂ ਦੇ ਵਿੱਚ ਜੀ, ਵਾਹਿਗੁਰੂ ਜੀ ਤਾਂ ਕੋਈ ਮੇਰਾ ਨਿੱਘੀ ਪੱਖ ਹੋਵੇ ਵੀ ਇਹ ਫਿਲਮ ਬਣਾਉਣ ਦੇ ਵਿੱਚ ਜਾਂ ਇੱਕ ਪੈਸੇ ਕਰਕੇ ਵੀ ਮੈਂ ਫਿਲਮ ਬਣਾਵਾਂ, ਤਾਂ ਮੈਂ ਕਹਿੰਦਾ ਵੀ ਇਹ ਫਿਲਮ ਦੀ ਸ਼ੂਟਿੰਗ ਭਾਵੇਂ ਪੰਜਵੇਂ ਦਿਨ ਰੁਕ ਜਾਵੇ, ਪਰ ਹਾਂ ਜੇ ਮੈਂ ਅੱਜ ਕੋਈ ਇਹੋ ਜਿਹਾ ਕਾਰਜ ਜਾਂ ਇਹੋ ਜਿਹੀ ਕੋਈ ਚੀਜ਼ ਬਣਾ ਕੇ ਕੌਮ ਨੂੰ ਦੇਣ ਲੱਗਿਆ ਤਾਂ ਇਹਦੇ ਵਿੱਚ ਸਾਨੂੰ ਸਫਲਤਾ ਪ੍ਰਾਪਤ ਹੋਵੇ। ਤੇ ਤਾਂ ਹੀ ਮੈਂ ਦੱਸ ਕੇ ਹਟਿਆ ਵੀ ਵਾਹਿਗੁਰੂ ਨੇ ਇੰਨੀ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਤੇ ਆਪੇ ਹੀ ਸਾਰਾ ਕਾਰਜ ਕਰਵਾਈ ਗਏ ਮੇਰੇ ਤੋਂ, ਤੇ ਉਵੇਂ ਉਵੇਂ ਅੱਗੇ ਤੁਰੀ ਗਏ ਤੇ ਉਹਨਾਂ ਨੇ ਆਪਣੇ ਵੱਲੋਂ ਕੋਈ ਰੁਕਾਵਟਾਂ ਦੀ ਕੋਈ ਖੇਤ ਨਹੀਂ ਛੱਡਿਆ। ਉਹਨਾਂ ਨੇ ਮੈਂ ਦੱਸ ਕੇ ਹਟਿਆ ਵੀ 10 ਦਿਨ ਬਾਅਦ ਜੀ ਸ਼ਿਵ ਸੈਨਾ ਵਾਲੇ ਆ ਗਏ ਜੀ, ਉਹ ਤੋਂ ਬਾਅਦ ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਤੋਂ ਬਾਅਦ ਵੀ ਅਸੀਂ ਜਿਹਦੇ ਕੋਲ ਜਾਇਆ ਕਰੀਏ ਬਾਈ ਇਹ ਫਿਲਮ, ਉਹ ਕਹਿੰਦਾ ਹੁੰਦਾ ਸੀ ਪਹਿਲਾਂ ਸਾਨੂੰ ਬਾਈ ਲਿਖ ਕੇ ਜੇ ਵੀ ਫਿਲਮ ਬਣਾਉਣੀ ਕਿਤੇ ਜੇ ਅਸੀਂ ਕਿਤੇ ਵਿੱਚ ਲਿਖ ਦਿੰਦੇ ਸੀ ਪਿੰਡਾਂ ਨੇ ਤੇ ਤਾਂ ਰਾਈਟ ਵੇ ਕਾਟੀ ਨਹੀਂ ਇਹ ਪਾਸ ਨਹੀਂ ਕੀਤੀ ਜਾਊਗੀ ਨੋ। ਸੋ ਇਹ ਤਾਂ ਜੀ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਸਾਨੂੰ ਸ਼ੂਟਿੰਗ, ਜਦੋਂ ਅਸੀਂ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਵੀ ਆਏ ਹਾਂ ਤੇ 4-5 ਦਿਨ ਤੋਂ ਬਾਅਦ ਵੀ ਸਾਡੇ ਮਗਰ ਲੱਗੇ ਰਹੇ ਕਿੱਥੇ ਸ਼ੂਟਿੰਗ ਕਰਦੇ ਹੋ, ਸਾਨੂੰ ਤੁਸੀਂ ਦੱਸਿਆ ਨਹੀਂ ਹੈਗਾ ਪਰਮਿਸ਼ਨ ਲਿੱਤੀ ਹੈ ਨਹੀਂ ਲਿੱਤੀ, ਹੈਨਾ। ਸੋ ਇਹ ਤਾਂ ਟਿਲ ਡੇਟ ਐਂਡ ਤੱਕ ਮਗਰ ਪਏ ਰਹੇ ਆ ਤੇ ਮੈਂ ਹੁਣ ਕੀ ਕਹਾਂ, ਇਹ ਤਾਂ ਸਾਡੇ ਹੁਣ ਆਰਟਿਸਟ ਦੇ ਘਰੇ ਵੀ ਇਹਨਾਂ ਦਾ ਫੋਨ ਇੱਕ ਦਿਨ ਆਇਆ ਸੀਗਾ ਵੀ ਕਿਉਂ ਬਣਾਈ ਹੈ। ਸੋ ਇਹ ਦੇਖੋ ਉਹਨਾਂ ਨੇ ਤਾਂ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੈ ਵੀ ਕੀ ਕਹਿੰਦੇ ਆ ਵੀ ਕੁਛ ਨਾ ਵੀ ਜਿਹੜੇ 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 ਤੱਥ ਲੁਕੇ ਹੋਏ ਨੇ ਉਹ ਸਾਹਮਣੇ ਨਾ ਆ ਸਕਣ। ਬਿਲਕੁਲ ਜੀ, ਐਗਜੈਕਟਲੀ ਦੇਖੋ ਹੁਣ ਸੱਚਾਈ ਆਹ ਯੂਕੇ ਪ੍ਰੀਮੀਅਰ ਹੋਇਆ, ਤੁਸੀਂ ਉਹਨਾਂ ਦਾ ਜਿਹੜੇ ਰਿਵਿਊਜ਼ ਨੇ ਜਦੋਂ ਤੁਸੀਂ ਸੁਣਦੇ ਹੋ ਤਾਂ ਉਹ ਗੱਲ ਕਰਦੇ ਨੇ ਵੀ ਇੰਨਾ ਵੱਡਾ ਸੱਚ ਪੇਸ਼ ਹੋ ਕੇ ਬਾਹਰ ਆ ਗਿਆ। ਸੋ ਇਹ ਜਦੋਂ ਦੁਨੀਆ ਦੀ ਦੇਖੋ ਜੀ ਇੰਨੀ ਵੱਡੀ ਸਕਰੀਨ ਤੇ ਜਿੱਥੇ ਅੱਗੇ ਪਹਿਲਾਂ ਸਭ ਤੋਂ ਪਹਿਲਾਂ ਹਾਲੀਵੁੱਡ ਹੁੰਦਾ ਸੀ, ਫਿਰ ਬਾਲੀਵੁੱਡ ਬਣਿਆ ਤੇ ਹੁਣ ਚਲੋ ਪੰਜਾਬੀ ਥੀਏਟਰ ਵੀ ਆ ਗਿਆ, ਤੇ ਜਦੋਂ ਕਦੀ ਕਿਸੇ ਨੇ ਸੋਚਿਆ ਸੀਗਾ ਜਾਂ ਅੱਜ ਤੋਂ ਆਪਾਂ ਕਿਤੇ ਟੀਵੀ ਸੀਰੀਅਲ ਵਗੈਰਾ ਤਾਂ ਸੋਚ ਲਿਆ ਹੋਵੇ, ਜਾਂ ਜਦੋਂ ਏਆਰ ਦਰਸ਼ੀ ਨੇ ਕਿਤਾਬ ਪਹਿਲੇ ਲਿਖੀ ਸੀ ਤਾਂ ਗੈਲੈਂਟ ਵਾਰੀਅਰ, ਉਹਦਾ 84 ਤੋਂ ਬਾਅਦ ਕਿਤਾਬ ਹੀ 99 ਚ ਲਿਖਣ ਦਿੱਤੀ ਸੀ ਸਰਕਾਰ ਨੇ, ਇੰਨਾ ਗਲਾ ਘੋਟ ਕੇ ਰੱਖਿਆ ਸੀ ਤੇ ਗਲਾ ਅੱਜ ਘੁੱਟਿਆ ਹੋਇਆ। ਜੇ ਫਿਲਮ ਬੈਨ ਹੋਈ ਹੈ, ਦੇਖੋ ਡੈਮੋਕ੍ਰੇਸੀ ਕੀ ਕਹਿੰਦੀ ਹੈ ਵੀ ਹਰੇਕ ਬੰਦਾ ਆਪਣੀ ਗੱਲ ਕਰ ਸਕਦਾ ਹੈਗਾ ਤੇ ਆਪਣੇ ਜੋ ਉਹਦੇ ਵਿਊਜ਼ ਹੈ ਜਾਂ ਕੋਈ ਸੋਚਦਾ ਹੈ ਉਹ ਵਿਚਰ ਸਕਦਾ ਹੈਗਾ। ਤੇ ਅੱਜ ਜੇ ਸਾਡੀ ਫਿਲਮ ਬਣ ਗਈ ਤੇ ਇਹਦੇ ਵਿੱਚ ਬੈਨ ਵਾਲੀ ਕੀ ਗੱਲ ਹੋ ਗਈ, ਸਾਨੂੰ ਵੀ ਹੱਕ ਆ ਵੀ ਅਸੀਂ ਆਪਣੀ ਗੱਲ ਕਰੀਏ, ਪਰ ਉਹ ਬੇਸਿਕਲੀ ਉਹ ਤੋਂ ਵਾਂਝੇ ਰੱਖਣਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਤੇ ਫੇਰ ਇਹਨਾਂ ਦੇ ਹੱਕਾਂ ਬਾਰੇ ਜਾਂ ਇਹ ਉਹਦੇ ਬਾਰੇ ਗੱਲ ਨਾ ਕਰਨ ਲੱਗ ਜਾਣ, ਇਹਨਾਂ ਨੂੰ ਵਾਂਝੇ ਹੀ ਰੱਖੋ। ਵੈਸਟਰਨ ਕਲਚਰ ਨੇ ਵੀ ਉਹੀ ਕੀਤਾ, ਸਾਨੂੰ ਅੱਜ ਕੱਲ੍ਹ ਸਿੰਗਰਾਂ ਨੇ ਕੀ ਬਣਾਤਾ, ਸਿੰਗਰਾਂ ਨੇ ਲਿਟਰਲੀ ਨਚਾਰ ਬਣਾ ਕੇ ਛੱਡਤਾ ਹੈਗਾ। ਸੋਰੀ ਟੂ ਸੇ, ਪਰ ਪਿਓ ਵੀ ਆਪਣੀ ਧੀ ਦੇ ਨਾਲ ਇਹੋ ਜਿਹੇ ਗਾਣੇ ਤੇ ਨੱਚੂਗਾ ਵੀ ਜਿਹੜਾ ਮੈਂ ਆਪਣੇ ਮੂੰਹ ਤੇ ਸ਼ਬਦ ਨਹੀਂ ਕਹਿ ਸਕਦਾ, ਇਹੋ ਜਿਹੇ ਗਾਣੇ ਤੇ ਨੱਚਣ ਤੇ ਮਜਬੂਰ ਹੋ ਗਿਆ ਅੱਜ ਆਪਣਾ ਪੰਜਾਬੀ ਵਿਰਸਾ। ਤੇ ਜੇ ਅਸੀਂ ਆਪਣੇ ਇਤਿਹਾਸ ਤੇ ਗੱਲ ਕਰ ਲਈਏ, ਜੇ ਅਸੀਂ ਆਪਣੇ ਦੇਖੋ ਤੁਸੀਂ ਫੋਲੋ ਕਰੋ ਜਾਂ ਨਾ ਕਰੋ, ਰਿਗਾਰਡਲੈਸ ਆਫ ਦਾ ਫੈਕਟ ਆਪਣੇ ਕੋਲ ਇੰਨਾ ਰਾਈਟ ਤਾਂ ਹੈਗਾ ਨਾ ਵੀ ਆਪਾਂ ਆਪਣੇ ਇਤਿਹਾਸ ਬਾਰੇ ਗੱਲ ਕਰ ਸਕੀਏ। ਜੇ ਮੈਂ ਝੂਠਾ ਤਾਂ ਇਹਦਾ ਮਤਲਬ ਜਿਹੜਾ ਅਜਾਇਬ ਘਰ ਦੇ ਵਿੱਚ ਆਪਾਂ ਇਤਿਹਾਸ ਰੱਖਿਆ ਉਹ ਵੀ ਝੂਠਾ। ਜੋ ਬੁੱਕ ਪੜ੍ਹ ਕੇ ਜਾਂ ਜਿਹਨੂੰ ਮੈਂ ਰੈਕਰਡ ਬਣਾ ਕੇ ਪੰਨਾ ਵਾਈਜ਼ ਪੰਨਾ ਮੈਂ ਉਹ ਇਵੈਂਟਸ ਨੂੰ ਕੈਪਚਰ ਕਰਕੇ ਉਹਨਾਂ ਦੀ ਸਟੋਰੀ ਨੂੰ ਰਿਲੇਟ ਕਰਾਇਆ, ਜੇ ਮੇਰੀ ਫਿਲਮ ਝੂਠੀ ਹੈ ਤੇ ਇਹਦਾ ਮਤਲਬ ਇਤਿਹਾਸ ਵੀ ਝੂਠਾ। ਹੋ ਜੀ, ਐਜ਼ ਆ ਸੈਡ, ਬਿਕੋਜ਼ ਇਨਵੋਲਵਮੈਂਟ ਬਹੁਤ ਲੋਕਾਂ ਦੀ ਹੈ ਜਿਨ੍ਹਾਂ ਹਜੇ ਵੀ ਸੱਚ ਨਹੀਂ ਬਾਹਰ ਆਇਆ, ਕਿਉਂਕਿ ਤੁਹਾਨੂੰ ਸਾਰਿਆਂ ਨੇ ਸੁਣੀ ਹੋਊਗੀ ਸੁਬਰਾਮਨੀਅਨ ਸਵਾਮੀ ਨੇ ਅੱਜ ਤੋਂ 4 ਮਹੀਨੇ ਪਹਿਲਾਂ, 3.5 ਜਾਂ 4 ਮਹੀਨੇ ਜੂਨ ਦੀ ਗੱਲ ਹੈ, ਉਹਨਾਂ ਨੂੰ ਇੱਕ ਰਿਪੋਰਟਰ ਨੇ ਲਵਲੀ ਯੂਨੀਵਰਸਿਟੀ ਸਵਾਮੀ ਉਹਨੂੰ ਕੁਐਸਚਨ ਕੀਤਾ ਵੀ ਬਲੂ ਸਟਾਰ ਵਾਲੀ ਵੋਟੀ ਥਿੰਕ ਅਬਾਊਟ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ, ਉਹ ਕਹਿੰਦਾ ਵੀ 84 ਦਾ ਸੱਚ ਤਾਂ ਅਜੇ ਫਾਈਲਾਂ ਥੱਲੇ ਡਿੱਗਿਆ ਪਿਆ ਤੇ ਜਦੋਂ ਉਹ ਕਿਤੇ ਫਾਈਲਾਂ ਖੁੱਲ ਗਈਆਂ ਤੁਹਾਡੇ ਸਾਹਮਣੇ ਪਰਦਾ ਫਾਸ਼ ਹੋ ਜੂਗਾ ਵੀ ਹੋਇਆ ਕੀ ਸੀਗਾ। ਸੋ ਬਾਕੀ ਹੋਰ ਵੀ ਮੈਂ ਕਈ ਰਿਲੇਟਡ ਆਰਟੀਕਲਸ ਉਸ ਟਾਈਮ ਦੇ ਪੜ੍ਹੇ ਹੈ, ਵਾਇਲੈਂਸ ਵਾਜ ਇਨਸਾਈਟਿਡ ਕੇ ਉਹ ਸਾਰਾ ਥੋਪ ਦਿੱਤਾ ਜਾਵੇ ਜਰਨੈਲ ਸਿੰਘ ਪਿੰਡਾਂ ਵਾਲੇ ਤੇ ਲੱਗੇ ਐਵੇਂ ਵੀ ਬਾਕੀ ਵਰਗ ਨੂੰ ਵੀ ਇਹ ਕਾਰਜ ਜਰਨੈਲ ਸਿੰਘ ਪਿੰਡਾਂ ਵਾਲੇ ਬੰਦਿਆਂ ਨੇ ਕੀਤਾ ਤੇ ਮੁੜ ਕੇ ਸਾਨੂੰ ਉਹ ਕਾਰਜ ਇਹਨਾਂ ਦੇ ਅਗੇਂਸਟ ਐਕਸ਼ਨ ਲੈਣ ਦਾ ਮੌਕਾ ਮਿਲ
जी गर्ग साहब मैं तुहाडे वल आवांगा जी, जिस तरीके नाल उन्होंने दस्सिया कि शिवसेना वालों जां पंजाब पुलिस वालों होर लोकां वालों शूटिंग बहुत वार रुकवाई गई, इहो जिहे दबाव दे विच किन्ना क औखा रहा तुहाडे वास्ते इस इतिहास नूं खूब हू उस तरीके दे नाल फलमाउणा कि लोग कनैक्ट कर सकन सच्चाई दे नाल? देखो औखा इस सब्जेक्ट दे इतिहास ते और सब तो वड्डी गल नरेश जी थोड़ा जिहा लाउड रखियो जी, थोड़ा लाउड जी जी। हाँ जी आ रही आवाज? हाँ जी हूँ ठीक है। हाँ मैं क्या औखा इहो जिहे सब्जेक्ट दे उत्ते जदों आपां काम कर रहे हुंदे आ जी और उस वेले थोड़ा जिहा हो जांदा, पर जिहड़ी गल कर रहे आ वी कुछ शरारती अंसर जां होर उहदे विच इदां सीगा कि अगे वाटसाप और राजपाल जी हुंदे सीगे और ज्यादातर मेरे तक तां पहुंच होण ही नहीं दित्ती गई और मैं अपना काम करदा रहा। तुहानूं दबाव तों फ्री रख्या गया? हाँ मैनूं दबाव तों फ्री रख्या गया वी तुसीं टेंशन फ्री होके काम करो, और एक गल जरूर हुई सीगी वी कुछ बंदे कह रहे कि आपां शॉर्ट देखणे वी उदों आपां जरूर गल कीती सीगी वी आपां फिल्म बना रहे हां, साडी फिल्म नूं देखण दा अधिकार सिर्फ सेंसर कोल आ, सेंसर चाहूगी तां आपां इंडिया दे विच लगावांगे तां नहीं तां जिथे जिथे वी सेंसर मिलेगा कि उथे उथे फिल्म रिलीज़ कीती जाऊगी, है ना। आपां एक प्रोडक्ट बना के लै आए सामने जी, उस तों बाद सेंसर ने नहीं होण दित्ती, ਉਹ ਇੱਕ ਅਲੱਗ सेंसर ने नरेश गर्ग साहब इहनूं पूरी तरीके नाल नकार दित्ता जां कुछ तुहानूं कट लगाउण लई कहा सीगा? ਫਿਲਹਾਲ ਤਾਂ ਉਹਨਾਂ ਨੇ ਨਕਾਰ ਹੀ ਦਿੱਤਾ ਸੀਗਾ, ਉਹਨਾਂ ਨੇ ਕਿਹਾ ਸੀਗਾ ਵੀ ਅੱਗੇ ਜਾਓ ਤੇ ਅੱਗੇ ਆਪਾਂ ਇੰਨਾ ਟਾਈਮ ਵੀ ਨਹੀਂ ਖਰਾਬ ਕਰਨਾ ਚਾਹੁੰਦੇ ਸੀਗੇ ਵੀ ਕੋਰਟਾਂ ਦੇ ਵਿੱਚ ਜਾ ਕੇ ਐਵੇਂ ਉਲਝਦੇ ਰਹੀਏ, ਤੁਸੀਂ ਕੌਮ ਦੇ ਹੀਰੇ ਦਾ ਹਾਲ ਦੇਖ ਸਕਦੇ ਹਾਂ ਅੱਜ ਤੱਕ ਕੋਰਟ ਦੇ ਵਿੱਚ ਚੱਲੀ ਫਿਰਦੀ ਹੈ ਫਿਲਮ, ਹੈ ਨਾ ਜੀ ਜੀ, ਫਿਰ ਉਹ ਰਿਲੀਜ਼ ਹੀ ਨਹੀਂ ਹੋ ਪਾਉਂਦੀ ਔਰ ਐਵੇਂ ਹੀ ਰੁਲ ਜਾਂਦੀ, ਕੌਮ ਦੇ ਹੀਰੇ ਦਾ ਅਜੇ ਤੱਕ ਵੀ ਮੇਰਾ ਖਿਆਲ ਕੋਰਟ ਦੇ ਵਿੱਚ ਹੀ ਚੱਲ ਰਿਹਾ ਆ ਔਰ ਰਿਲੀਜ਼ਿੰਗ ਦਾ ਕੋਈ ਹੈ ਨਹੀਂ ਮੇਰੇ ਖਿਆਲ ਨਾਲ ਉਹਦਾ ਸਾਹਮਣੇ ਆ ਰਿਹਾ ਸਾਹਿਬ ਸਾਹਿਬ ਜੀ। ਆਪਾਂ ਹਾਂਜੀ ਹਾਂਜੀ ਗਰਗ ਸਾਹਿਬ ਕਰੋ ਕੰਪਲੀਟ ਜੀ। ਹਾਂ ਸੋ ਇਸ ਕਰਕੇ ਆਪਾਂ ਉਸ ਚੱਕਰ 'ਚ ਨਹੀਂ ਪੈਣਾ ਚਾਹੁੰਦੇ ਸੀਗੇ ਅਤੇ ਅਸੀਂ ਜਿਹੜੀ ਡੇਟ ਅਨਾਊਂਸ ਕਰ ਦਿੱਤੀ ਸੀਗੀ ਡੇਟ 'ਤੇ ਫਿਲਮ ਰਿਲੀਜ਼ ਕਰਨਾ ਚਾਹੁੰਦੇ ਸੀਗੇ ਔਰ ਬਾਦਸ਼ਾਹ ਵਧਾਈਏ ਪਾਤਰ ਇਹਨਾਂ ਨੇ ਪੂਰੀ ਦੌੜ ਲਾਈ ਸਾਰੇ ਦੇਸ਼ਾਂ 'ਚ ਘੁੰਮ ਘੁੰਮ ਕੇ ਵੀ ਆਪਾਂ ਜਲਦੀ ਤੋਂ ਜਲਦੀ ਆਪਣੇ ਟਾਈਮ ਦੇ ਉੱਤੇ ਇਸ ਫਿਲਮ ਨੂੰ ਰਿਲੀਜ਼ ਕਰ ਸਕੀਏ ਅਤੇ ਉਹ ਸਾਹਮਣੇ ਤੁਹਾਡੇ ਸਵੇਰੇ ਰਿਲੀਜ਼ ਹੋਣ ਜਾ ਰਹੀ ਹੈ ਫਿਲਮ ਔਰ ਮੈਂ ਉਮੀਦ ਕਰਦਾ ਸਾਰੇ ਦੇਖਣ ਜਾਊਗੇ ਹੁਮ ਹੁਮ ਆ ਕੇ ਫਿਲਮ ਜੀ। ਬਾਦਸ਼ਾਹ ਅਤੇ ਗਰਗ ਸਾਹਿਬ ਮੇਰੇ ਨਾਲ ਅਜੀਤ ਜੀ ਕੈਲਗਰੀ ਤੋਂ ਅਤੇ ਸ਼ਬਦੀਤ ਜੀ ਚੰਡੀਗੜ੍ਹ ਤੋਂ ਜੁੜੇ ਹੋਏ ਨੇ ਜੀ। ਸ਼ਬਦੀਤ ਜੀ ਅਜੀਤ ਜੀ ਅਗਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਬਾਠ ਸਾਹਿਬ ਨਾਲ ਗਰਗ ਸਾਹਿਬ ਨਾਲ। ਅਜੀਤ ਜੀ ਤੁਹਾਡੇ ਤੋਂ ਸ਼ੁਰੂ ਕਰਾਂਗੇ ਜੀ। ਬਾਠ ਸਾਹਿਬ ਇਸ ਸਾਰੇ ਯੁੱਧ ਮੋਰਚੇ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਨਾਜ਼ੁਕ ਨੁਕਤਾ ਹੈ, ਉਹ ਨਾਜ਼ੁਕ ਨੁਕਤਾ ਇਹ ਹੈ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਆਪ ਸਾਹਮਣੇ ਦਰਸ਼ਨ ਵੀ ਕੀਤੇ ਹੋਏ ਨੇ ਕਈ ਵਾਰੀ, ਤੇ ਮੇਰੀ ਉਮਰ 67 ਸਾਲ ਦੀ ਹੈ, ਮੈਂ ਉਹ ਸਾਰਾ ਸਮਾਂ ਆਪ ਹੰਡਾਇਆ ਵੀ ਹੈ ਤੇ ਵੇਖਿਆ ਵੀ ਹੈਗਾ, ਪਰ ਇੱਕ ਨੁਕਤਾ ਜਿਹੜਾ ਮੈਂ ਉਦੋਂ ਵੀ ਉਠਾਉਂਦਾ ਹੁੰਦਾ ਸੀ ਪਰ ਮਾਹੌਲ ਇਹੋ ਜਿਹਾ ਬਣਾਇਆ ਸੀ ਸਰਕਾਰ ਵੱਲੋਂ ਕਿ ਜਿੰਨੀਆਂ ਵੀ ਜਿਵੇਂ ਬੱਸਾਂ 'ਚੋਂ ਬੰਦੇ ਕੱਢ ਕੇ ਮਾਰੇ ਜਾਂਦੇ ਸੀ ਤੇ ਉਹ ਗੱਲਾਂ ਕੀਤੀਆਂ ਜਾਂਦੀਆਂ ਸੀ ਜਿਨ੍ਹਾਂ ਦੇ ਨਾਲ ਇਹ ਲੱਗੇ ਕਿ ਸੰਤ ਪਿੰਡਰਾਂ ਵਾਲੇ ਇੱਕ ਤਰ੍ਹਾਂ ਦੇ ਇੱਕ ਹਿੰਦੂ ਜਿਹੜੇ ਕਹਿ ਆਪਾਂ ਸਪਸ਼ਟ ਕਹਿਣ 'ਚ ਕੋਈ ਡਰ ਨਹੀਂ ਕਿ ਹਿੰਦੂ ਧਰਮ ਦੇ ਲੋਕਾਂ ਦੇ ਵਿਰੋਧੀ ਨੇ, ਜਦੋਂ ਕਿ ਉਹ ਨਿੱਜੀ ਤੌਰ ਤੇ ਬਿਲਕੁਲ ਵੀ ਧਾਰਮਿਕ ਇਨਸਾਨ ਸੀ ਔਰ ਕਿਸੇ ਵੀ ਧਰਮ ਦੇ ਵਿਰੋਧੀ ਨਹੀਂ, ਈਵਨ ਜਦੋਂ ਰਮਾਇਣ ਸਾਰੀ ਗਏ ਸੀ ਉਹਦੇ ਵਕੀਲ ਨੂੰ ਪੈਸੇ ਫੀਸ ਦੇਣ ਵਾਸਤੇ ਵੀ ਉਹਨਾਂ ਨੇ ਭੇਜਿਆ ਸੀ, ਮੈਂ ਆਪਣੇ ਉਹਨਾਂ ਦੇ ਕੋਲ ਬੈਠਿਆਂ ਦੇਖਿਆ ਕਿ ਕਿੰਨੇ ਹਿੰਦੂ ਆ ਕੇ ਆਪਣੇ ਦੁੱਖੜੇ ਉਹਨਾਂ ਨੂੰ ਦੱਸਦੇ ਸੀ ਔਰ ਉਹਨਾਂ ਤੋਂ ਉਹਨਾਂ ਨੂੰ ਸ਼ਾਂਤੀ ਮਿਲਦੀ ਸੀ, ਉਹਨਾਂ ਤੋਂ ਮਦਦ ਮਿਲਦੀ ਸੀ। ਉਹਦੇ ਬਾਵਜੂਦ ਸਰਕਾਰ ਨੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ, ਉਹਨੂੰ ਤੁਸੀਂ ਇਹਦੇ 'ਚ ਕਿਵੇਂ ਐਲੈਬੋਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਐਕਚੁਅਲੀ ਪੋਜੀਸ਼ਨ ਸੀ? ਬਹੁਤ ਵਧੀਆ ਕੁਐਸਚਨ ਹੈ ਤੁਹਾਡਾ, ਤੁਸੀਂ ਫਿਲਮ ਜ਼ਰੂਰ ਦੇਖਿਓ, ਤੁਹਾਨੂੰ ਫਿਲਮ ਬਿਲਕੁਲ ਮੈਂ ਕਹੂੰਗਾ ਦੇਖਣੀ ਬਣਦੀ ਹੈ ਕਿਉਂਕਿ ਤੁਸੀਂ ਜਿਹੜੀ ਤਿੰਨ ਗੱਲਾਂ ਦਾ ਜ਼ਿਕਰ ਕੀਤਾ ਉਹ ਤਿੰਨੋਂ ਫਿਲਮ ਸੀਨ ਦੇ ਵਿੱਚ ਪਾਏ ਨੇ, ਈਵਨ ਕਿ ਸ਼ਾਇਦ ਤੁਸੀਂ ਜੇ ਸਾਡਾ ਇੱਕ ਪ੍ਰੋਮੋ ਵੀ ਦੇਖੋ ਉਹਦੇ ਵਿੱਚ ਦਿਖਾਇਆ ਗਿਆ ਵੀ ਉਹਦੇ ਵਿੱਚ ਦੋ ਸਿੰਘ ਆਉਂਦੇ ਆ ਤੇ ਸਿੰਘਾਂ ਨੇ ਆ ਕੇ ਗੱਲ ਕੀਤੀ ਹੈ ਵੀ ਰਮਾਇਣ ਨੂੰ ਅੱਗ ਲੱਗੀ ਸੀ ਉਹਦਾ ਕੇਸ ਤੁਸੀਂ ਲੜ ਰਹੇ ਹੋ, ਤੇ ਉਹ ਅੱਗਿਓਂ ਕਹਿੰਦੇ ਨੇ ਵੀ ਹਾਂਜੀ ਤੇ ਉਹ ਕਹਿੰਦੇ ਆ ਵੀ ਇਹ ਜੱਥੇ ਨੇ ਤੁਹਾਡੀ ਫੀਸ ਭੇਜੀ ਹੈ। ਉਹ ਤੋਂ ਬਾਅਦ ਦੂਜਾ ਸੀਨ ਜਿਹੜਾ ਹੈਗਾ ਜਦੋਂ ਸੁਬਰਾਮਨੀਅਨ ਸਵਾਮੀ ਜਰਨੈਲ ਸਿੰਘ ਉਹਨਾਂ ਕੋਲ ਆਉਂਦਾ ਤੇ ਆ ਕੇ ਉਹ ਗੱਲ ਕਰਦੇ ਆ ਵੀ ਕੀ ਕਹਿੰਦੇ ਆ ਜਦੋਂ ਉਹ ਇੱਕ ਹਿੰਦੂ ਫੈਮਿਲੀ ਆਈ ਹੁੰਦੀ ਹੈ ਤੇ ਉਹ ਜਦੋਂ ਸੁਬਰਾਮਨੀਅਨ ਸਵਾਮੀ ਨੇ ਆਪ ਦੱਸਿਆ
ਵੀ ਮੇਰੇ ਸਾਹਮਣੇ ਹਿੰਦੂ ਪਰਿਵਾਰ ਆਇਆ ਤੇ ਜਰਨੈਲ ਸਿੰਘ ਉਹਨਾਂ ਨੇ ਪੁੱਛਿਆ ਵੀ ਤੁਹਾਡੀ ਦਹੇਜ ਦੀ ਮੰਗ ਹੈ, ਤਾਂ ਉਹਨਾਂ ਨੇ ਕਿਹਾ ਵੀ ਹਾਂਜੀ ਦਹੇਜ ਦੀ ਸਾਡੀ ਮੰਗ ਹੈਗੀ ਹੈ, ਤੇ ਉਹ ਕਹਿੰਦੇ ਵੀ ਇਹ ਮੇਰੀ ਧੀ ਹੈ ਵੀ ਜੋ ਕੁਛ ਤੁਸੀਂ ਲੈਣਾ ਮੇਰੇ ਤੋਂ ਲੈ ਲਓ, ਇਹ ਤੋਂ ਕੁਛ ਨੀ ਮੰਗਣਾ ਹੈਗਾ। ਸੋ ਉਹ ਸੀਨ ਅਸੀਂ ਦਿਖਾਏ ਨੀ ਜੀ ਇਹਦੇ ਫਿਲਮ ਦੇ ਵਿੱਚ ਜੀ। ਜੀ ਸ਼ਬਦੀਪ ਜੀ, ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ? ਟ੍ਰਿਬਿਊਨਲ ਕੋਲ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਜੀ, ਇਸ ਕਰਕੇ ਆਪਾਂ ਇਹ ਨੀ ਕਹਿ ਸਕਦੇ ਕਿ ਫਿਲਮ ਦੇ ਉੱਤੇ ਲੱਗਣ ਵਾਲੀ ਪਾਬੰਦੀ ਜਿਹੜੀ ਆ ਉਹ ਫਾਈਨਲੀ ਹੋ ਚੁੱਕੀ ਸੀ ਤੇ ਉਹ ਅਵੇਲ ਨਹੀਂ ਕੀਤਾ ਗਿਆ ਮੌਕਾ, ਉਹ ਇਹਨਾਂ ਦੀ ਆਪਣੀ ਇੱਛਾ। ਇਸ ਫਿਲਮ ਮੈਂ ਦੇਖੀ ਨਹੀਂ, ਇਸ ਕਰਕੇ ਮੈਂ ਬਹੁਤ ਜ਼ਿਆਦਾ ਫਿਲਮ ਬਾਰੇ ਸਵਾਲ ਨਹੀਂ ਕਰ ਸਕਦਾ। ਸਿਰਫ ਕਰਮਜੀਤ ਸਿੰਘ ਹੋਰਾਂ ਨੂੰ ਇੱਕ ਦੋ ਸਵਾਲ ਮੈਂ ਜ਼ਰੂਰ ਕਰਾਂਗਾ ਜਿਹਨਾਂ ਦਾ ਹਿਸਟਰੀ ਨਾਲ ਬਹੁਤ ਗਹਿਰਾ ਸੰਬੰਧ ਹੈ, ਜੇ ਉਹਨਾਂ ਨੇ ਬਹੁਤ ਜ਼ਿਆਦਾ ਖੋਜ ਕੀਤੀ ਹੈ ਇਹਦੇ ਬਾਰੇ ਤਾਂ ਉਹਨਾਂ ਨੇ ਉਹਨਾਂ ਤੱਥਾਂ ਬਾਰੇ ਜ਼ਰੂਰ ਧਿਆਨ ਦਿੱਤਾ ਹੋਏਗਾ। ਗੱਲ ਤਾਂ ਵੈਸੇ 1947 ਤੋਂ ਲੈ ਕੇ ਪੈਪਸੂ ਦਾ ਸੂਬਾ ਪੰਜਾਬ ਦੇ ਵਿੱਚ ਸ਼ਾਮਿਲ ਹੋਣ ਤੱਕ ਵੀ ਕੀਤੀ ਜਾ ਸਕਦੀ ਹੈ, ਉਸ ਦੌਰਾਨ ਲੜੇ ਗਏ ਬਹੁਤ ਵੱਡੇ ਅੰਦੋਲਨਾਂ ਦੀ ਗੱਲ ਵੀ ਕੀਤੀ ਜਾ ਸਕਦੀ ਹੈ ਜਿਨ੍ਹਾਂ ਦੇ ਵਿੱਚ ਖੁਸ਼ ਹੈਸੀਅਤ ਮੋਰਚਾ ਵੀ ਆਉਂਦਾ ਵਾ, 70ਵਿਆਂ ਦੇ ਵਿੱਚ ਨਕਸਲਵਾੜੀ ਦੀ ਮੂਵਮੈਂਟ ਵੀ ਆਉਂਦੀ ਹੈ ਜਿਹਦੇ ਨਾਲ ਜੁੜੇ ਬੰਦੇ ਬਾਅਦ ਦੇ ਵਿੱਚ ਕੁਝ ਬੰਦੇ, ਮੈਂ ਸਾਰੇ ਨਹੀਂ ਕਹਿੰਦਾ, ਕੁਝ ਬੰਦੇ ਆ ਕੇ ਮੁੜ ਕੇ ਖਾਲਿਸਤਾਨ ਦੇ ਨਾਂ ਤੇ ਚੱਲਦੀ ਮੂਵਮੈਂਟ ਦਾ ਹਿੱਸਾ ਵੀ ਬਣਦੇ ਨੇ। ਬੜਾ ਕੁਝ ਆ ਜਿਹਦੇ ਬਾਰੇ ਸਵਾਲ ਕੀਤੇ ਜਾ ਸਕਦੇ ਨੇ, ਮੈਨੂੰ ਨਹੀਂ ਪਤਾ ਇਹ ਚੀਜ਼ਾਂ ਉਹਨਾਂ ਨੇ ਕਵਰ ਕੀਤੀਆਂ ਕਿ ਨਹੀਂ। ਮੈਂ ਸਿੱਧਾ ਸਿੱਧਾ ਸਵਾਲ ਇਹ ਕਰਨਾ ਚਾਹੁੰਦਾ ਕਿ ਕੀ ਉਹਨਾਂ ਨੇ ਉਸ ਤੱਥ ਨੂੰ ਨੋਟ ਕੀਤਾ ਕਿ ਕਿਸੇ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕਾਂਗਰਸ ਦੀ ਹੈਲਪ ਦੇ ਨਾਲ ਚੋਣ ਲੜੀ ਸੀ ਤੇ ਉਹਦੇ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਹੋਈ ਸੀ, ਕੀ ਉਹਨਾਂ ਨੇ ਇਸ ਤੱਥ ਨੂੰ ਫਿਲਮ ਦੇ ਵਿੱਚ ਨੋਟ ਕੀਤਾ ਕਿ ਬੀਬੀ ਸੁਖਬੰਸ ਕੌਰ ਭਿੰਡਰ ਦੀ ਚੋਣ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਬੀਬੀ ਇੰਦਰਾ ਇੱਕੋ ਮੰਚ ਉੱਤੇ ਗੁਰਦਾਸਪੁਰ ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਨੂੰ ਵੋਟਾਂ ਪਾਉਣ ਦੇ ਲਈ ਅਪੀਲ ਕਰਦੇ ਹੋਏ ਵੇਖੇ ਗਏ ਸਨ? ਕੀ ਉਹਨਾਂ ਨੇ ਇਹਨਾਂ ਤੱਥਾਂ ਨੂੰ ਨੋਟ ਕੀਤਾ ਕਿ ਜਿਵੇਂ ਸੁਬਰਾਮਨੀਅਮ ਸਵਾਮੀ ਅੱਜ ਕਹਿ ਰਹੇ ਨੇ ਉਸੇ ਤਰ੍ਹਾਂ ਮੇਰਾ ਖਿਆਲ ਜਨਵਰੀ ਜਾਂ ਫਰਵਰੀ 1984 ਦੇ ਵਿੱਚ ਰਾਜੀਵ ਗਾਂਧੀ ਨੇ ਵੀ ਇਹ ਕਹਿ ਦਿੱਤਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਨੇ? ਇਸ ਕਰਕੇ ਪੋਲੀਟੀਕਲ ਲੋਕ ਜੋ ਕਹਿੰਦੇ ਨੇ ਕੀ ਉਹ ਦਿਲੋਂ ਕਹਿੰਦੇ ਨੇ, ਚਾਹੇ ਉਹ ਸਵਾਮੀ ਹੋਵੇ ਚਾਹੇ ਉਹ ਰਾਜੀਵ ਗਾਂਧੀ ਹੋਵੇ, ਤੇ ਸੰਤ ਨੂੰ ਨਿਰੋਲ ਧਾਰਮਿਕ ਬੰਦਾ ਮੈਂ ਕੰਸੀਵ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਨਛੱਤਰ ਸਿੰਘ ਰੋਡੇ ਦੇ ਉਹਨਾਂ ਬਿਆਨਾਂ ਨੂੰ ਪੜ੍ਹ ਚੁੱਕਾ ਜਿਹਨਾਂ ਦੇ ਵਿੱਚ ਉਹਨਾਂ ਨੇ ਬਹੁਤ ਕਲੀਅਰ ਕੀਤਾ ਕਿ ਮੈਂ ਨਕਸਲਵਾੜੀ ਸਾਂ, ਇਹਦੇ ਬਾਵਜੂਦ ਸੰਤਾਂ ਨੇ ਮੇਰੇ ਉੱਤੇ ਉਸ ਤਰ੍ਹਾਂ ਦੀਆਂ ਪਾਬੰਦੀਆਂ ਨਹੀਂ ਲਾਈਆਂ, ਉਹਨਾਂ ਨੇ ਸਿਰਫ ਨਿਰੰਕਾਰੀ ਕਾਂਡ ਦੇ ਵਿੱਚ ਨਿਰੰਕਾਰੀਆਂ ਦੀ ਹੈਲਪ ਕਰਨ ਵਾਲੇ ਪੱਤਰਕਾਰ ਦੇ ਕਤਲ ਲਈ ਮੈਨੂੰ ਆਪਣੇ ਢੰਗ ਦੇ ਨਾਲ ਉਤਸ਼ਾਹਿਤ ਕੀਤਾ। ਇਹ ਸਾਰੀਆਂ ਗੱਲਾਂ ਕਿਸੇ ਨੌਨ ਪੋਲੀਟੀਕਲ ਔਰ ਇੱਕ ਅਧਿਆਤਮਵਾਦੀ ਬੰਦੇ ਨਾਲ ਨਹੀਂ ਜੋੜੀਆਂ ਜਾ ਸਕਦੀਆਂ, ਇਹਦੇ ਪਿੱਛੇ ਇੱਕ ਪੋਲੀਟਿਕਸ ਆ। ਕੀ ਉਹਨਾਂ ਨੇ ਇਸ ਪੋਲੀਟਿਕਸ ਨੂੰ ਨੋਟ ਕੀਤਾ? ਵਟਸਐਪ ਦੇਖੋ, ਅਸੀਂ ਕਾਫੀ ਹੱਦ ਤੱਕ ਕਾਫੀ ਕੋਸ਼ਿਸ਼ ਕੀਤੀ ਹੈ ਵੀ ਜੋ ਅਸੀਂ ਮੇਜਰ ਗੱਲਾਂ ਨੇ ਉਹਨਾਂ ਨੂੰ ਫਿਲਮ ਦੇ ਵਿੱਚ ਦਰਸਾ ਸਕੀਏ, ਬਟ ਸਿੰਸ 2 ਘੰਟੇ ਦੇ ਵਿੱਚ ਤੁਸੀਂ ਬਹੁਤ ਕੁਛ ਹੀ ਦਿਖਾ ਸਕਦੇ ਹੋ, ਬਟ ਯੈਸ ਅਸੀਂ ਇਹ ਚੀਜ਼ ਜ਼ਰੂਰ ਦਿਖਾਈ ਹੈ ਵੀ ਜਦੋਂ ਕਰਨਾਲ ਕੋਰਟ ਦੇ ਵਿੱਚ ਜੀਵਨ ਸਿੰਘ ਉਮਰਾ ਨੰਗਲ ਉਹਨਾਂ ਨੇ ਗਵਾਹੀ ਦਿੱਤੀ ਹੈ, ਉਹ ਤੋਂ ਬਾਅਦ ਉਹੀ ਜੀਵਨ ਸਿੰਘ ਉਮਰਾ ਨੰਗਲ ਨੂੰ SGPC ਦੀ ਚੋਣ ਦੀ ਟਿਕਟ ਦਿੱਤੀ ਗਈ ਸੀ, ਸੰਜ ਜਰਨੈਲ ਸਿੰਘ ਉਹਨਾਂ ਨੇ ਉਹਦੀ ਨਿੰਦਿਆ ਪੂਰੀ ਕੀਤੀ ਸੀ ਵੀ ਉਹੀ ਬੰਦਾ ਜਿਹੜਾ ਨਿਰੰਕਾਰੀਆਂ ਦੇ ਫੇਵਰ ਦੇ ਵਿੱਚ ਕਰਨਾਲ ਕੋਰਟ 'ਚ ਗਵਾਹੀ ਦੇ ਕੇ ਆਇਆ ਤੇ ਫਿਰ ਭਾਈ ਅਮਰੀਕ ਸਿੰਘ ਨੂੰ ਖੜਾ ਕੀਤਾ ਸੀ। ਸੋ ਹੋ ਸਕਦਾ ਕਿਤੇ, ਦੇਖੋ ਅਸੀਂ ਹਰੇਕ ਚੀਜ਼ ਜਿਵੇਂ ਮੂਵੀ ਦੇ ਵਿੱਚ ਨਹੀਂ ਦਿਖਾ ਪਾਉਂਦੇ, ਬਟ ਡੈਫੀਨੇਟਲੀ ਦੇਖੋ ਸਟਾਰਟਿੰਗ ਦੇ ਵਿੱਚ ਇਨੀਸ਼ੀਅਲੀ ਕੋਈ ਵੀ ਕਿਸੇ ਦੀ ਸਪੋਰਟ ਕਰ ਸਕਦਾ, ਇੰਦਰਾ ਗਾਂਧੀ ਨੂੰ ਇਨੀਸ਼ੀਅਲੀ ਡੈਫੀਨੇਟਲੀ ਲੱਗਿਆ ਹੋ ਸਕਦਾ ਵੀ ਜਰਨੈਲ ਸਿੰਘ ਭਿੰਡਰਾਂਵਾਲੇ ਵਾਜ਼ ਉਹ ਗੁੱਡ ਸਪੀਕਰ ਨੇ ਤੇ ਉਹਨਾਂ ਦੀ ਜਿਹੜੀ ਲੀਡਰਸ਼ਿਪ ਸਕਿੱਲ ਸੀਗੇ ਬਹੁਤ ਜ਼ਿਆਦਾ ਸੀਗੇ, ਕਿਤੇ ਨਾ ਕਿਤੇ ਇਨੀਸ਼ੀਅਲ ਸਟੇਜਿਸ ਦੇ ਵਿੱਚ ਥੋੜ੍ਹੀ ਬਹੁਤੀ ਉਹਨਾਂ ਨੇ ਅਕਾਲੀਆਂ ਨੂੰ ਕਾਊਂਟਰ ਪਾਰਟ ਕਰਨ ਲਈ ਖੜਾ ਕੀਤਾ ਹੋ ਸਕਦਾ। ਇਹਦੇ ਵਿੱਚ ਮੈਂ ਕੋਈ ਕਿੰਤੂ ਪ੍ਰੰਤੂ ਨਹੀਂ ਕਰ ਸਕਦਾ, ਪਰ ਮੈਂ ਤਾਂ ਜਿਵੇਂ ਉਦੋਂ ਬੋਰਨ ਨਹੀਂ ਹੋਇਆ ਸੀ, ਜਿੰਨਾ ਕੁ ਮੈਂ ਆਪਣੇ ਆਪ ਨੂੰ ਸਮਝਿਆ ਸੀ ਉਹ ਅਸੀਂ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਟ ਸੋਰੀ, ਕਿਤੇ ਨਾ ਕਿਤੇ ਅਸੀਂ ਹਰੇਕ ਚੀਜ਼ ਨਹੀਂ ਦਿਖਾ ਪਾਉਂਦੇ, ਬਟ ਟੂ ਦ ਬੈਸਟ ਆਫ ਮਾਈ ਅਬਿਲਿਟੀ ਐਂਡ ਮਾਈ ਅੰਡਰਸਟੈਂਡਿੰਗ ਮੈਂ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਦਿਖਾਉਣ ਦੀ। ਹਾਂਜੀ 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 ਜੀ ਜੀ ਹਾਂ, ਉਹ ਇਹ ਹੈ
ਕਿ ਇਹ ਸਾਰੇ ਤੋਂ ਬਾਅਦ ਜਿਨ੍ਹਾਂ ਦਿਨਾਂ ਦੇ ਵਿੱਚ ਓਪਰੇਸ਼ਨ ਕਾਲੀ ਗਰਜ ਹੋਇਆ, ਉਸ ਤੋਂ ਪਹਿਲਾਂ ਉੱਥੇ ਸੁਰਜੀਤ ਸਿੰਘ ਪੈਂਟਾ ਤੇ ਇੱਕ ਹਰਵਿੰਦਰ ਸਿੰਘ ਸੀ, ਸ਼ਾਇਦ ਉਹਨਾਂ ਦਾ ਅੱਗੇ ਨਾਂ ਕੀ ਲੱਗਦਾ ਸੀ ਮੇਰੇ ਯਾਦ ਨਹੀਂ, ਕਿਉਂਕਿ ਉਹਨਾਂ ਦੀ ਅਸਲੀਅਤ ਜੋ ਅੰਦਰੋਂ ਆ ਵੀ ਰਹੀ ਸੀ ਕਿ ਉੱਥੇ ਕਾਫੀ ਗਲਤ ਕੰਮ ਅੰਦਰ ਹੋ ਰਹੇ ਨੇ ਹਰਿਮੰਦਰ ਸਾਹਿਬ ਕੰਪਲੈਕਸ ਤੇ, ਉਹ ਬਿਲਕੁਲ ਹੋ ਰਹੇ ਸੀ, ਕਿਉਂਕਿ ਹੁਣ ਮੈਂ ਤੁਹਾਨੂੰ ਡਿਟੇਲ ਨਹੀਂ ਦੱਸ ਸਕਦਾ ਕਿ ਕਿਉਂ ਮੈਨੂੰ ਪਤਾ ਹੈ, ਪਰ ਮੈਂ ਤੁਹਾਨੂੰ ਦੱਸਦਾ ਕਿ ਸਾਬਤ ਸਬੂਤ ਸਾਹਮਣੇ ਬੰਦਿਆਂ ਨਾਲ ਗੱਲ ਹੋਈ ਸੀ ਤੇ ਉਹ ਸਾਰੀਆਂ ਚੀਜ਼ਾਂ ਪੂਰੀ ਇੱਕ ਡਿਫਰੈਂਟ ਫਿਲਮ ਬਣ ਸਕਦੀ ਹੈ, ਕਿਉਂਕਿ ਉੱਥੇ ਬੱਬਰ ਵੀ ਸੀਗੇ, ਉੱਥੇ ਅਖੰਡ ਕੀਰਤਨੇ ਜੱਥੇ ਦੇ ਵੀ ਸੀਗੇ ਤੇ ਭਿੰਡਰਾਂ ਵਾਲਿਆਂ ਦੇ ਵੀ ਬੰਦੇ ਸੀਗੇ। ਉਸ ਟਾਈਮ ਦੇ ਵਿੱਚ ਦੇਖੋ ਵੀ ਜਦੋਂ ਸਾਰੇ ਹੀ ਉੱਥੇ ਸੀਗੇ ਤਾਂ ਡੈਫੀਨੇਟਲੀ ਤੁਸੀਂ ਸਾਰਿਆਂ ਨੂੰ ਇੱਕੋ ਜਿਹਾ ਜਿਹਾ ਨਹੀਂ ਦੇਖ ਸਕਦੇ ਜਦੋਂ ਉਹ ਮੂਵਮੈਂਟ ਦੇ ਵਿੱਚ ਕਈਆਂ ਨੇ ਰੋਕ ਰਿਹਾ। ਇਹ 1984 ਤੋਂ ਕਾਫੀ ਬਾਅਦ ਦੀ ਗੱਲ ਹੈ, ਦਿਲਰਾਜ ਜੀ ਜੁੜੇ ਹੋਏ ਨੇ ਜਲੰਧਰ ਤੋਂ ਜੀ, ਸਵਾਲ ਕਰਨਾ ਚਾਹੁੰਦੇ ਆ ਜੀ ਦਿਲਰਾਜ ਜੀ। ਬਿਲਕੁਲ ਬਾਟ ਸਾਹਿਬ, ਮੇਰਾ ਸਵਾਲ ਛੋਟਾ ਜਿਹਾ ਇਹ ਹੀ ਹੈ ਕਿ ਸਾਡਾ ਹੱਕ ਦੀ ਤੁਸੀਂ ਗੱਲ ਕੀਤੀ, ਸੁਪਰ ਡੁਪਰ ਹਿੱਟ ਫਿਲਮ ਸੀ, ਸੇਮ ਸਾਰਾ ਦਾ ਸਾਰਾ ਉਹਦਾ ਸਿਨੈਰੀਓ ਸੀ, ਇਸੇ ਦੀ ਤਕਰੀਬਨ ਬਣੀ ਸੀ। ਕੁਲਜਿੰਦਰ ਸਿੱਧੂ ਦੀ ਜੇ ਆਪਾਂ ਗੱਲ ਕਰੀਏ ਐਜ ਐਨ ਐਕਟਰ ਜਾਂ ਐਜ ਐਨ ਪ੍ਰੋਡਿਊਸਰ, ਇਹ ਸਾਰਾ ਕੁਛ ਉਹਨਾਂ ਨੇ ਆਪਣੇ ਅੱਖੀ ਦੇਖਿਆ। ਉਹਨਾਂ ਦੇ ਫਾਦਰ ਸਾਹਿਬ ਪੱਤਰਕਾਰ ਸੀਗੇ, ਜਦੋਂ ਫਿਲਮ ਰਿਲੀਜ਼ ਹੋਣੀ ਸੀ ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ ਸੀਗੀ, ਉਹਨਾਂ ਦੇ ਫਾਦਰ ਪੱਤਰਕਾਰ ਸੀਗੇ ਅਕਾਲੀ ਪੱਤਰਕਾਰ ਦੇ ਵਿੱਚ, ਤੇ ਕਿਤੇ ਨਾ ਕਿਤੇ ਸੰਤ ਜੰਗਾਲ ਸਿੰਘ ਭਿੰਡਰਾਂਵਾਲੇ ਨਾਲ ਜੁੜੇ ਹੋਏ ਸੀਗੇ। ਉਹਨਾਂ ਦੇ ਵੱਡੇ ਭਾਜੀ ਸ਼ਹੀਦ ਹੋ ਗਏ ਸੀ ਇਹ ਸਾਰੇ ਘੱਲੂਘਾਰੇ ਵਿੱਚ, ਤੇ ਉਹਨਾਂ ਦੀਆਂ ਭਾਵਨਾਵਾਂ ਪਰਦੇ 'ਚ ਦਿਖਦੀਆਂ ਪਈਆਂ ਸੀਗੀਆਂ। ਕਿੰਨੀਆਂ ਭਾਵਨਾਵਾਂ ਜਿਹੜੇ ਤੁਸੀਂ ਐਕਟਰ ਲਏ ਆ, ਜਿਹੜੇ ਤੁਸੀਂ ਸਾਰੇ ਕਰੈਕਟਰ ਬਣਾਏ ਆ, ਉਹ ਸਾਰੀਆਂ ਭਾਵਨਾਵਾਂ ਕਿੰਨੀਆਂ ਝਲਕਣਗੀਆਂ? ਦੇਖੋ ਮੈਂ ਇੱਕ ਗੱਲ ਬਹੁਤ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡਾ ਹੱਕ ਬਣੀ ਸੀ, ਠੀਕ ਹੈ, ਤੁਸੀਂ ਬਿਲਕੁਲ ਸਹੀ ਗੱਲ ਕਹੀ, ਬਟ ਇੱਕ ਉਹਨਾਂ ਦੀ ਮੂਵ ਜਿਹੜੀ ਬਾਅਦ ਚ ਬਿਊਟੀ ਪਾਰਲਰ, ਈਵਨ ਦੋ ਅਗੇਨ ਮੈਂ ਕਹਿ ਰਿਹਾ ਹੀ ਵਾਜ਼ ਅ ਗੁੱਡ ਸਟਾਰਟ, ਬਟ ਉਹਨਾਂ ਨੇ ਜਿਹੜੇ ਬਿਊਟੀ ਪਾਰਲਰ, ਭਾਵੇਂ ਉਹਨਾਂ ਨੇ ਡਿਫਰੈਂਟ ਬਿਜ਼ਨਸ ਆਲਰੇਡੀ ਉਹਨਾਂ ਦਾ ਚੱਲਦਾ ਸੀ ਜਾਂ ਹੋਰ ਕਿਸੇ ਬਿਜ਼ਨਸ ਤੋਂ ਪੈਸੇ ਪਾਏ ਸੀ, ਉਹਨਾਂ ਨੇ ਜਿਹੜੀ ਉਹਨਾਂ ਦੀ ਸਿੱਖ ਆਡੀਅੰਸ ਜਿਹੜੀ ਉਹਨਾਂ ਨਾਲ ਇਮੋਸ਼ਨਲੀ ਜੁੜੀ ਸੀ ਉਹ ਟੁੱਟ ਚੁੱਕੀ ਹੈ। ਤੁਸੀਂ ਕਿਸੇ ਨੂੰ ਪੁੱਛ ਲਓ ਅਸੀਂ ਕਿੰਨਾ ਪ੍ਰਚਾਰ ਕੀਤਾ ਮੂਵੀ ਦਾ, ਤੇ ਮੈਨੂੰ ਕੋਈ ਕਹਿੰਦੇ ਸੀ ਵੀ ਉਹਨਾਂ ਨੇ ਤਾਂ ਬਿਊਟੀ ਪਾਰਲਰ ਖੋਲ੍ਹੇ ਵੀ, ਤੁਹਾਡਾ ਕੀ ਵਿਚਾਰ ਹੈ? ਮੈਂ ਤਾਂ ਆਲਰੇਡੀ ਵੈਸੇ ਕਈ ਚੈਰਿਟੀਜ਼ ਦੇ ਨਾਲ ਜੁੜੇ ਹੈਗੇ ਹਾਂ, ਤੇ ਜਿਹੜੇ ਅਸੀਂ ਹੋਰ ਵੀ ਅੱਗੇ ਹਿਊਮੈਨਿਟੀ ਵਨ ਨਾਮ ਦੀ ਸੰਸਥਾ ਬਣਾਉਣੀ ਹੈ, ਬਟ ਤਾਂਹੀਓ ਕਰਕੇ ਜਦੋਂ ਰਾਜ ਕਾਕੜਾ ਜੀ ਨਾਲ ਗੱਲ ਹੋਈ ਹੈ ਫਿਲਮ ਦੇ ਕੰਟੈਂਟ ਤੇ ਗੱਲ ਹੋਈ, ਤਾਂ ਮੈਂ ਰਾਜ ਕਾਕੜਾ ਜੀ ਨੂੰ ਇੱਕ ਗੱਲ ਬਿਲਕੁਲ ਸਾਫ਼ ਸਪਸ਼ਟ ਕਹੀ ਸੀ ਵੀ ਆਪਾਂ ਜਿਹੜੇ ਵੀ ਕੋਈ ਕਰੈਕਟਰ ਲੈਣੇ ਨੇ ਨਾ, ਆਪਾਂ ਗੁਰਸਿੱਖ ਕਰੈਕਟਰ ਲੈਣੇ ਹੈ, ਤੇ ਅਸੀਂ ਲਿੱਤੇ ਵੀ ਗੁਰਸਿੱਖ ਕਰੈਕਟਰ ਹੀ ਹੈ। ਜੇ ਹੁਣ ਕਿਸੇ ਨੇ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਰੋਲ ਕੀਤਾ, ਉਹ ਅੰਮ੍ਰਿਤਧਾਰੀ ਗੁਰਸਿੱਖ ਮੁੰਡਾ ਹੈ, ਨਾਮਬਾਣੀ ਵਾਲਾ ਮੁੰਡਾ ਹੈ, ਤੇ ਉਹਨੇ ਅੰਮ੍ਰਿਤ ਛਕਿਆ ਹੋਇਆ। ਭਾਈ ਅਮਰੀਕ ਸਿੰਘ ਦਾ ਰੋਲ ਜਿਹਨੇ ਕੀਤਾ, ਉਹ ਮੁੰਡਾ ਵੀ ਦਾੜੀ ਨੂੰ ਕੈਂਚੀ ਤੱਕ ਨਹੀਂ ਲਗਾਉਂਦਾ ਹੈਗਾ, ਤੇ ਜਿਨ੍ਹਾਂ ਨੇ ਹੋਰ ਵੀ ਕੋਈ ਮੇਜਰ ਰੋਲਸ ਕੀਤੇ ਆ ਉਹ ਬਹੁਤ ਗੁਰਸਿੱਖ ਕਰੈਕਟਰ ਨੇ, ਤੇ ਉਹਨਾਂ ਨਾਲ ਸਾਡੀ ਰਿਕੁਆਇਰਮੈਂਟ ਪਹਿਲਾਂ ਇਹੀ ਸੀ ਵੀ ਕਿਉਂਕਿ ਜਿਹੜਾ ਸਾਡਾ ਕੰਟੈਂਟ ਹੈ ਨਾ, ਇਹਦੇ ਨਾਲ ਲੋਕੀ ਇਮੋਸ਼ਨਲੀ ਅਟੈਚ ਹੋ ਜਾਂਦੇ ਆ, ਉਹ ਤੋਂ ਬਾਅਦ ਫਿਰ ਉਹ ਚਾਹੁੰਦੇ ਨਹੀਂ ਹੁੰਦੇ ਵੀ ਉਹ ਜਿਹਨੂੰ ਆਪਣਾ ਰੋਲ ਮਾਡਲ ਮੰਨ ਰਹੇ ਆ ਜਾਂ ਉਹ ਕਰੈਕਟਰ ਕੱਲ੍ਹ ਨੂੰ ਕੋਈ ਡਿਫਰੈਂਟ ਰੋਲ ਕਰੇ। ਸੋ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਇਹ ਚੀਜ਼ ਨੂੰ ਬਹੁਤ ਪ੍ਰਿਜ਼ਰਵ ਕਰ ਸਕੀਏ। ਸੋ ਜੇ ਕਿਤੇ ਫਿਰ ਵੀ ਕੋਈ ਮਾੜੀ ਮੋਟੀ ਗਲਤੀ ਹੋਊਗੀ ਹੋਵੇ ਤਾਂ ਉਹ ਇੰਟੈਂਸ਼ਨਲੀ ਤਾਂ ਨਹੀਂ ਹੋਊਗੀ, ਬਾਈ ਮਿਸਟੇਕ ਹੋ ਸਕਦੀ ਹੈ ਜੀ। ਫਿਰ ਇੱਕ ਛੋਟਾ ਜਿਹਾ ਸਵਾਲ ਹੋਰ, ਬੀਬੀ ਪ੍ਰੀਤਮ ਕੌਰ ਦੀ ਗੱਲ ਕੀਤੀ, ਉਹਨਾਂ ਦੇ ਬੇਟੇ ਦੀ ਗੱਲ ਕੀਤੀ, ਕੌਮ ਦੇ ਸਭ ਤੋਂ ਛੋਟੇ ਸ਼ਹੀਦ 18 ਦਿਨ ਦੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀ ਤੁਸੀਂ ਗੱਲ ਕੀਤੀ, ਮੈਂ ਆਪ ਬੀਬੀ ਪ੍ਰੀਤਮ ਕੌਰ ਨੂੰ ਮਿਲਿਆ ਹੋਇਆ, ਉਹਨਾਂ ਨਾਲ ਗੱਲਬਾਤ ਕੀਤੀ, ਜੇ ਉਹਨਾਂ ਦੀ ਉਹ ਵਾਲੀ ਸਾਰੀ ਸਟੋਰੀ ਸੁਣੀਏ, 1984 ਆਪਰੇਸ਼ਨ ਬਲੂ ਸਟਾਰ ਵਿੱਚ ਕਿੱਦਾਂ ਉਹਨਾਂ ਨੇ ਆਪਣੇ ਬੱਚੇ ਨੂੰ ਫੜਿਆ ਹੋਇਆ ਸੀਗਾ, ਕਿੱਦਾਂ ਉਹਨਾਂ ਦੀਆਂ ਅੱਖਾਂ ਸਾਹਮਣੇ ਉਹਨਾਂ ਦੇ ਪਤੀ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿੱਦਾਂ ਉਹਨਾਂ ਦੇ ਬੇਟੇ ਦੇ ਆ ਕੇ ਗੋਲੀ ਲੱਗੀ, ਕਿੱਦਾਂ ਟਰੱਕਾਂ ਦੇ ਟਰੱਕ ਭਰ ਕੇ ਫੌਜ ਤੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਬੰਦੇ ਸੀਗੇ ਸਿੰਘਾਂ ਨੂੰ ਕਤਲ ਕਰਕੇ ਟਰੱਕਾਂ ਦੇ ਟਰੱਕ ਭਰ ਕੇ ਲੈ ਕੇ ਗਏ, ਕੀ ਇਹ ਸਾਰਾ ਕੁਛ ਦਿਖਾਇਆ ਗਿਆ ਮੂਵੀ ਅੰਦਰ? ਦੇਖੋ ਲਾਸਟ ਮੂਮੈਂਟਸ ਆਫ ਬੀਬੀ ਪ੍ਰੀਤਮ ਕੌਰ ਖਾਲਸਾ,
18 दिन के काके दिखाया गया, लास्ट पॉइंट ऑफ भाई रिशपाल सिंह दिखाया गया, लास्ट पॉइंट ऑफ जनरल शबीक सिंह दिखाया गया। सो आई लास्ट मूवमेंट्स दिखाई ने जी। गर्ग साहब ਤੁਸੀਂ ਕੁਛ ਐਡ ਆਨ ਕਰਨਾ ਚਾਹੁੰਦੇ ਹੋ ਫਿਲਮ ਦੇ ਬਾਰੇ, ਕਿਉਂਕਿ ਦਿਲਰਾਜ ਜੀ ਦਾ ਪਹਿਲਾ ਕੁਐਸਚਨ ਸੀ ਕਿ ਜਿਹੜੇ ਤੁਸੀਂ ਇਹਦੇ ਵਿੱਚ ਕਿਰਦਾਰ ਲਏ ਨੇ ਕੀ ਉਹ ਪ੍ਰਭਾਵ, ਉਹ ਇਮੋਸ਼ਨ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਆ ਉਹਨਾਂ ਕਿਰਦਾਰਾਂ ਨੂੰ ਲੈ ਕੇ ਉਹ ਉਜਾਗਰ ਕਰ ਪਾਉਣਗੇ? ਜੀ ਬਿਲਕੁਲ ਬਿਲਕੁਲ ਉਜਾਗਰ ਕਰ ਪਾਉਣਗੇ, ਬਾਕੀ ਸਾਰੀਆਂ ਚੀਜ਼ਾਂ ਇਹਨਾਂ ਦੇ ਸਾਹਮਣੇ ਫਿਲਮ ਦੇਖ ਕੇ ਆ ਜਾਣੀਆਂ ਆ। ਔਰ ਮੈਂ ਆਪਾਂ ਜਦੋਂ ਗੱਲਬਾਤ ਦੀ ਸ਼ੁਰੂਆਤ ਕੀਤੀ ਸੀ ਉਦੋਂ ਵੀ ਅਸੀਂ ਇਹੀ ਗੱਲ ਕਰ ਰਹੇ ਸੀਗੇ ਵੀ ਸਭ ਤੋਂ ਪਹਿਲਾਂ ਕਰੈਕਟਰ ਹੁੰਦੇ ਆ, ਪਾਤਰ ਹੁੰਦੇ ਆ, ਕਿ ਉਹ ਕਿੰਨੇ ਕੁ ਫਿੱਟ ਆ ਰਹੇ ਆ, ਹਨਾ। ਜਦੋਂ ਉਹ ਪ੍ਰੋਪਰ ਉਸ ਪੂਰੇ ਦਿਖ ਰਹੇ ਆ ਸਾਨੂੰ, ਤੇ ਮੈਂ ਜਦੋਂ ਗੱਲ ਕੀਤੀ ਸੀਗੀ ਵੀ ਸੰਤ ਜੀ ਦਾ ਜਦੋਂ ਰੂਪ ਸੀਗਾ, ਭਾਵੇਂ ਆਪਾਂ ਨਹੀਂ ਦਿਖਾ ਰਹੇ ਸੀ, ਕੈਮਰਾ ਬੈਕ 'ਤੇ ਸੀਗਾ, ਔਰ ਮੈਂ ਉਸ ਚੀਜ਼ ਨੂੰ ਫੀਲ ਕੀਤਾ, ਮਹਿਸੂਸ ਕੀਤਾ ਕਿ ਉਹ ਮੇਰੇ ਕੋਲ ਹੈਗੇ ਆ, ਹਨਾ। ਤੇ ਇਹ ਸਾਰੀ ਪਬਲਿਕ, ਸਾਰੇ ਦੇਖਣ ਵਾਲੇ, ਸਾਰੇ ਦਰਸ਼ਕ ਇਹ ਚੀਜ਼ ਮਹਿਸੂਸ ਕਰਨਗੇ, ਜ਼ਰੂਰ ਕਰਨਗੇ। ਆਪਣੇ ਕੋਲ ਸਮਾਂ ਬਹੁਤ ਥੋੜ੍ਹਾ ਹੈ ਜੀ, ਬਾਟ ਸਾਹਿਬ ਮੈਂ ਥੋੜ੍ਹਾ ਜਿਹਾ ਇਹ ਜਿਹੜਾ ਇਹਦੇ ਬਾਰੇ ਇੱਕ ਹੋਰ ਸਵਾਲ ਕਰਨਾ ਚਾਹਾਂਗਾ। ਜੇ ਆਪਾਂ ਗੱਲ ਕਰੀਏ ਤਾਂ ਜਦੋਂ ਘੱਲੂਘਾਰਾ ਹੁੰਦਾ, ਜਦੋਂ ਇਹ ਧਰਮਯੁੱਧ ਮੋਰਚਾ, ਮਾਫ ਕਰਨਾ, ਜਦੋਂ ਧਰਮਯੁੱਧ ਮੋਰਚਾ ਲੱਗਦਾ, 2.5 ਮਹੀਨਿਆਂ ਦੇ ਵਿੱਚ 30,000 ਸਿੱਖਾਂ ਦੀ ਗ੍ਰਿਫਤਾਰੀ ਦੀ ਗੱਲ ਵੀ ਕੀਤੀ ਜਾਂਦੀ ਹੈ, 30,000 ਸਿੱਖ 2.5 ਮਹੀਨਿਆਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ ਜੀ ਉਸ ਵੇਲੇ। ਜਿਹੜਾ ਇਹ ਜਿਹੜੇ ਇਸ ਤਰੀਕੇ ਦੇ ਜਿਹੜੇ ਤੱਥ ਸੀਗੇ, ਕੀ ਉਹਨਾਂ ਨੂੰ ਤੁਸੀਂ ਜਿਹੜੇ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਕੀ ਉਹਨਾਂ ਨੂੰ ਵੀ ਇਨਵੋਲਵ ਕੀਤਾ? ਔਰ ਇੱਕ ਇਹਦੇ ਨਾਲ ਹੀ ਮੈਂ ਇੱਕ ਹੋਰ ਚੀਜ਼ ਜੋੜਨਾ ਚਾਹਾਂਗਾ, ਜਿਹੜਾ ਬਲੂ ਸਟਾਰ, ਆਪਰੇਸ਼ਨ ਬਲੂ ਸਟਾਰ ਹੈ, ਉਹ ਆਮ ਤੌਰ 'ਤੇ ਜਿਹੜਾ ਹੈਗਾ ਉਹ ਇੱਦਾਂ ਪ੍ਰੋਜੈਕਟ ਕੀਤਾ ਗਿਆ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਚਲੇ ਗਏ ਆਪਣੇ ਸਾਥੀਆਂ ਨੂੰ ਲੈ ਕੇ, ਅਤੇ ਉਹਨਾਂ ਨੂੰ ਉੱਥੋਂ ਬਾਹਰ ਲਿਆਉਣ ਵਾਸਤੇ ਜਿਹੜਾ ਹੈ ਅਟੈਕ ਕੀਤਾ ਗਿਆ। ਪਰ 2014 ਵਿੱਚ ਇੰਡੀਆ ਟੂਡੇ ਮੈਗਜ਼ੀਨ ਨੇ ਇੱਕ ਖੁਲਾਸਾ ਕੀਤਾ ਸੀ ਜਿਹਦੇ ਵਿੱਚ ਬਾਅਦ ਦੇ ਵਿੱਚ ਜਿਹੜੇ ਖੁਲਾਸਾ ਸੀ ਉਹਨਾਂ ਨੂੰ ਪ੍ਰਮਾਣ ਵੀ ਮਿਲੇ UK ਤੋਂ ਜਾ ਕੇ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ, ਜਿਹੜਾ ਉਹਦੇ ਪਿੱਛੇ ਇੱਕ ਭਾਰਤ ਸਰਕਾਰ ਦਾ ਜਿਹੜਾ ਸੀਕ੍ਰੇਟ ਆਪਰੇਸ਼ਨ ਸੀ ਉਹਦਾ ਨਾਂ ਸੀ ਸਨ ਡਾਊਨ। ਮੇਰਾ ਖਿਆਲ ਹੈ ਬਹੁਤ ਘੱਟ ਦਰਸ਼ਕ ਜਾਣਦੇ ਹੋਣਗੇ ਸਨ ਡਾਊਨ ਬਾਰੇ। ਇਹ ਜਿਹੜਾ ਸਨ ਡਾਊਨ ਸੀਗਾ ਇਹਦੇ ਵਿੱਚ ਕੌਨਸਪਰੈਂਸੀ ਕੀਤੀ ਗਈ ਸੀਗੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬ ਦੇ ਹੱਕਾਂ ਨੂੰ ਲੈ ਕੇ, ਆਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਜਿਹੜਾ ਧਰਮਯੁੱਧ ਮੋਰਚਾ ਸ਼ੁਰੂ ਹੋਇਆ ਸੀ ਉਹਨੂੰ ਦਬਾਉਣ ਵਾਸਤੇ। ਔਰ ਇਹ ਵੀ ਉਸ ਡਾਕੂਮੈਂਟ ਦੇ ਵਿੱਚ ਜਿਹੜਾ ਇੰਡੀਆ ਟੂਡੇ ਨੇ 2014 ਵਿੱਚ ਦਿੱਤਾ ਸੀ ਉਹਦੇ 'ਚ ਦੱਸਿਆ ਗਿਆ ਸੀਗਾ ਕਿ ਇਹ ਜਿਹੜਾ ਅਟੈਕ ਆ ਪਹਿਲਾਂ 1 ਦਸੰਬਰ 1983 ਵਿੱਚ ਪਲੈਨ ਕੀਤਾ ਗਿਆ ਸੀ, ਅਤੇ ਬਾਅਦ ਦੇ ਵਿੱਚ ਜਿਹੜਾ ਆਪਰੇਸ਼ਨ ਸਨਡਾਊਨ ਸੀ ਇਹਨੂੰ ਲੰਬਾ ਕਰਕੇ ਅਪ੍ਰੈਲ 1984 ਦੇ ਵਿੱਚ ਜਿਹੜਾ ਹੈਗਾ ਇਹਦੇ ਉੱਪਰ ਕੰਮ ਕਰਨ ਲਈ ਗੱਲ ਕੀਤੀ ਗਈ, ਅਤੇ 2 ਮਹੀਨੇ ਬਾਅਦ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕੀਤਾ ਗਿਆ। ਜਿਹੜੀ ਆਪਰੇਸ਼ਨ ਸਨਡਾਊਨ ਦੀ ਜਿਹੜੀ ਬੈਕਗਰਾਊਂਡ ਹੈ, ਕੀ ਇਸ ਫਿਲਮ ਦੇ ਵਿੱਚ ਉਹਦੇ ਬਾਰੇ ਕੋਈ ਗੱਲਬਾਤ ਕੀਤੀ ਗਈ ਹੈ? ਕਿਉਂਕਿ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਲੋਕ ਇਹੀ ਸਮਝਦੇ ਨੇ ਕਿ ਜੋ ਵੀ ਇਹ ਇੰਸੀਡੈਂਟ ਸ਼ੁਰੂ ਹੋਇਆ ਸੀਗਾ ਇਹ ਜੂਨ ਮਹੀਨੇ ਦੇ ਵਿੱਚ ਜਾਂ ਉਹ ਇੱਕ ਦੋ ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀਗਾ, ਪਰ ਜਦਕਿ ਗੌਰਮੈਂਟ ਇਸ ਤਰ੍ਹਾਂ ਦੇ ਐਕਸ਼ਨ ਦੀ ਪਲੈਨਿੰਗ 1983 ਦੇ ਵਿੱਚ ਕਰਕੇ ਬੈਠੀ ਹੋਈ ਸੀ। ਹਾਂਜੀ ਬਿਲਕੁਲ, ਅਸੀਂ ਆਪਰੇਸ਼ਨ ਸਨਡਾਊਨ ਬਾਰੇ ਦੱਸਿਆ ਹੈਗਾ ਜੀ। ਇਹਦੇ ਬਾਰੇ ਕਿੰਨੀ ਕੁ ਡਿਟੇਲ ਵਿੱਚ ਗੱਲ ਕੀਤੀ ਗਈ ਹੈ ਜੀ ਫਿਲਮ ਦੇ ਵਿੱਚ? ਦੇਖੋ ਇਹ ਜੇ ਆਪਾਂ ਇਕੱਲੀ ਇਹ ਗੱਲ ਹੀ ਕਹਿ ਦਈਏ ਵੀ ਜਾਂ ਅਸੀਂ ਇਹ ਝਲਕ ਹੀ ਦੇਤੀ ਹੈਗੀ ਹੈ ਵੀ ਜਿਹਦੇ ਵਿੱਚ ਉਹਨਾਂ ਨੇ ਦੱਸਤਾ ਹੈਗਾ ਦਿੱਲੀ ਦੇ ਵਿੱਚ ਅਸੀਂ ਇੱਕ ਮੀਟਿੰਗ ਦਿਖਾਈ ਹੈ ਉਹਦੇ ਵਿੱਚ ਦੱਸਤਾ ਵੀ ਉਹ ਕਹਿੰਦਾ ਵੀ ਤੁਸੀਂ ਚਿੰਤਾ ਨਾ ਕਰੋ ਵੀ ਆਪਰੇਸ਼ਨ ਸਨਡਾਊਨ ਕੀ ਸਭ ਤਿਆਰੀ ਹੋ ਗਈ ਹੈ। ਇਹ ਡਾਇਲੋਗ ਹੀ ਆਪਣੇ ਦੇ ਆਪ ਦੇ ਵਿੱਚ ਇੱਕ ਇੱਕ ਡਾਇਲੋਗ ਹੈ ਨਾ ਮੂਵੀ ਦਾ ਉਹ ਬਹੁਤ ਸਮਝਣ ਵਾਲਾ ਹੈ ਕਿਉਂਕਿ ਲਿਖਿਆ ਉਸ ਤਰ੍ਹਾਂ ਗਿਆ ਵੀ ਤੁਸੀਂ ਜ਼ਿਆਦਾ ਜਾਣਕਾਰੀ ਦੇ ਨਹੀਂ ਸਕਦੇ ਬਟ ਉਸ ਟਾਈਮ ਤੇ ਜਿਹੜੀ ਉਹ ਜੈਂਟਲਮੈਨ ਨੇ ਗੱਲ ਕੀਤੀ ਹੈ ਤਾਂ ਉਹਨੇ ਗੱਲ ਦੇ ਵਿੱਚ ਇੰਨੀ ਗੱਲ ਕਿਉਂਕਿ ਦੇਖੋ 30 ਸਾਲ ਤਾਂ ਆਪਾਂ ਨੂੰ ਪਤਾ ਲੱਗਿਆ ਤਾਂ ਉਸ ਟਾਈਮ ਦਾ ਜੋ ਸੀਨ ਦੇਖਿਆ ਤਾਂ ਉਹਨੇ ਉਨੀ ਕੀ ਗੱਲ ਕਰਨੀ ਹੈ ਵੀ ਆਪ ਚਿੰਤਾ ਮਤ ਕਰੋ ਆਪਰੇਸ਼ਨ ਸਨਡਾਊਨ ਕੀ ਪੂਰੀ ਤਿਆਰੀ ਹੋ ਚੁੱਕੀ ਹੈ। ਸੋ ਤੁਸੀਂ ਇਹ ਸੀਨ ਲਿਖਿਆ ਬੜੇ ਤਰੀਕੇ ਨਾਲ ਗਿਆ ਸੋ ਉਨੀ ਕੀ ਜਾਣਕਾਰੀ ਜਿੰਨੀ ਕੁ ਉਹਨਾਂ ਨੂੰ ਸੀ ਜਿੰਨੀ ਕੁ ਆਪਾਂ ਨੂੰ 30 ਸਾਲ ਤੋਂ ਮਿਲੀ ਉਨੀ ਕੁ ਉਹਨੇ ਕਿਹਾ ਸੀ। ਮੈਂ ਉਦੋਂ ਜੈਂਟਲਮੈਨ ਨੇ ਵੀ ਦੇਖੋ ਜਦੋਂ ਪੰਜਾਬ ਸਰਕਾਰ ਦੇ ਬੰਦੇ ਜਾ ਕੇ ਬੈਠੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਗੁਪਤ ਤਾਂ ਉਹਦੇ ਵਿੱਚ ਅਸੀਂ ਹਲਕੀ ਝਲਕ ਦੇ ਸੀ ਵੀ ਆਪਰੇਸ਼ਨ ਸੈਂਡਰ ਦੀ ਤਿਆਰੀ ਹੋ ਗਈ ਆਪ ਚਿੰਤਾ ਮਤ ਕਰੋ।
ਤੇ ਹਾਂ ਤੇ ਮੇਰਾ ਖਿਆਲ ਆ ਘੱਟੋ ਘੱਟ ਇੱਕ ਲਫ਼ਜ਼ ਜਿਹੜੇ ਤੋਂ ਪੰਜਾਬੀ ਵਾਂਝੇ ਸੀ ਹਾਲੇ ਤੱਕ ਆਪਰੇਸ਼ਨ ਸਨਡਾਊਨ ਜਿਹੜਾ ਕਿ ਬਹੁਤ ਘੱਟ ਲੋਕ ਜਾਣਦੇ ਆ ਜੇ ਜੇ ਤੁਸੀਂ ਇਹਦੀ ਉਹਦੇ ਵਿੱਚ ਘੱਟੋ ਘੱਟ ਲਫ਼ਜ਼ ਯੂਜ਼ ਕੀਤਾ ਮੇਰਾ ਖਿਆਲ ਆ ਅੱਜ ਮੀਡੀਆ ਜਿਹੜਾ ਹੈਗਾ ਉਹ ਬੜਾ ਵਾਈਡ ਹੈਗਾ ਇੰਟਰਨੈਟ ਹੈ ਹਰ ਕਿਸੇ ਕੋਲ ਅੱਜ ਅਗਰ ਔਨਲਾਈਨ ਜਾਣਾ ਚਾਹੇ ਕੋਈ ਵੀ ਦਰਸ਼ਕ ਤਾਂ ਜਾ ਕੇ ਆਪਰੇਸ਼ਨ ਸਨਡਾਊਨ ਬਾਰੇ ਮੇਰਾ ਖਿਆਲ ਆ ਡਿਟੇਲ ਪੜ੍ਹ ਸਕਦਾ ਜੀ ਉਹ ਹੁਣ ਦਰਸ਼ਕਾਂ ਨੂੰ ਆਪਣੀ ਫਿਲਮ ਦੇ ਬਾਰੇ ਜਿਹੜੀ ਕੱਲ ਨੂੰ ਰਿਲੀਜ਼ ਹੋ ਰਹੀ ਉਹਦੇ ਬਾਰੇ ਕੋਈ ਜਾਣਕਾਰੀ ਦੇਣੀ ਚਾਹੁੰਦੇ ਔਰ ਕੋਈ ਗੱਲਬਾਤ ਕਰਨੀ ਚਾਹੁੰਦੇ ਆ ਰਿਲੀਜ਼ ਦੇ ਸੰਬੰਧ ਦੇ ਵਿੱਚ ਤਾਂ ਜ਼ਰੂਰ ਕਰ ਦਿਓ ਜੀ ਛੋਟੇ ਜਿਹੇ ਦੋ ਸਵਾਲ ਕਰਨਾ ਚਾਹੁੰਦਾ ਸ਼ਾਇਦ ਉਹਨਾਂ ਦੇ ਵਿੱਚ ਉਹਨਾਂ ਦੀ ਜਾਣਕਾਰੀ ਵੀ ਕੰਪਲੀਟ ਹੋ ਜਾਏਗੀ ਹਾਂਜੀ ਮੈਂ ਕਰ ਸਕਦਾ ਜੀ ਸਵਾਲ ਹਾਂਜੀ ਹਾਂਜੀ ਸ਼ਬਦੀਪ ਜੀ ਪੁੱਛ ਸਕਦੇ ਪਰ ਛੋਟਾ ਰੱਖਿਓ ਜੀ ਮੈਂ ਬਹੁਤ ਛੋਟਾ ਰੱਖੂੰਗਾ ਨੋ ਪ੍ਰੋਬਲਮ ਕੁਲਵੀਰ ਜੀ ਮੈਂ ਇੱਕ ਸਿੰਪਲ ਬਹੁਤ ਸਵਾਲ ਕਰਨਾ ਚਾਹੁੰਦਾ ਕਿ ਦੋ ਅਨੰਦਪੁਰ ਸਾਹਿਬ ਦੇ ਮਤੇ ਮੰਨੇ ਜਾਂਦੇ ਨੇ ਇੱਕ ਮਤਾ 1973 ਦੇ ਵਿੱਚ ਜਿਹੜਾ ਸਰਦਾਰ ਕਪੂਰ ਸਿੰਘ ਉਹਨਾਂ ਨੇ ਤਿਆਰ ਕੀਤਾ ਸਹਿਮਤੀ ਅਸਹਿਮਤੀ ਦੀ ਗੱਲ ਛੱਡੋ ਕੌਣ ਉਹਦੇ ਨਾਲ ਐਗਰੀ ਕਰਦਾ ਕੌਣ ਡਿਸਐਗਰੀ ਕਰਦਾ ਦੂਸਰਾ ਮਤਾ ਸੋਧਿਆ ਹੋਇਆ ਮਤਾ 1978 ਦੇ ਵਿੱਚ ਲੁਧਿਆਣਾ 'ਚ ਪਾਸ ਕੀਤਾ ਗਿਆ ਹਾਲਾਂਕਿ ਨਾ ਉਹਦਾ ਵੀ ਅਨੰਦਪੁਰ ਸਾਹਿਬ ਦਾ ਮਤਾ ਹੀ ਹੈ ਇੱਕ ਤਾਂ ਤੁਸੀਂ ਕਿਉਂਕਿ ਪੂਰੇ ਇਸ ਮਾਮਲੇ ਨੂੰ ਇੱਕ ਪ੍ਰੋਜੈਕਟ ਦੀ ਤਰ੍ਹਾਂ ਇੱਕ ਸੋਚ ਦੀ ਤਰ੍ਹਾਂ ਇੱਕ ਆਈਡੀਓਲੋਜੀ ਦੀ ਤਰ੍ਹਾਂ ਲੈ ਰਹੇ ਹੋ ਤੁਹਾਨੂੰ ਵੀ ਕਲੀਅਰ ਕਰਨਾ ਚਾਹੀਦਾ ਫਿਲਮ 'ਚ ਨਾ ਵੀ ਹੋਇਆ ਹੋਵੇ ਵੈਸੇ ਕਲੀਅਰ ਕਰਨਾ ਚਾਹੀਦਾ ਕਿ ਤੁਸੀਂ ਅਨੰਦਪੁਰ ਸਾਹਿਬ ਦੇ ਕਿਸ ਮਤੇ ਦੇ ਉੱਤੇ ਖੜੇ ਹੋਣਾ ਚਾਹੁੰਦੇ ਹੋ ਦੂਸਰੀ ਗੱਲ ਕਿ ਜਿਹੜਾ ਧਰਮ ਯੁੱਧ ਮੋਰਚਾ ਚੱਲਿਆ ਉਹ ਇੱਕ ਤਰ੍ਹਾਂ ਨਾਲ ਉਸ ਦਿਨ ਆਪਣਾ ਫਾਈਨਲ ਰੂਪ ਅਖਤਿਆਰ ਕਰਦਾ ਜਦੋਂ ਰਾਜੀਵ ਗਾਂਧੀ ਤੇ ਲੌਂਗੋਵਾਲ ਦਾ ਸਮਝੌਤਾ ਹੋ ਜਾਂਦਾ ਤੁਹਾਡੀ ਫਿਲਮ ਦਾ ਨਾਂ ਧਰਮ ਯੁੱਧ ਮੋਰਚਾ ਹੈ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਵਿਆਖਿਆ ਕੀਤੀ ਜੇ ਮੈਂ ਗਲਤ ਨਹੀਂ ਸਮਝ ਸਕਿਆ ਤਾਂ ਤੁਹਾਡੀ ਫਿਲਮ ਬਲੂ ਸਟਾਰ ਨੂੰ ਆਖਰੀ ਮੂਮੈਂਟ ਦੇ ਤੌਰ ਤੇ ਲੈਂਦੀ ਹੈ ਉਸ ਲਿਹਾਜ਼ ਦੇ ਨਾਲ ਤੁਸੀਂ ਦੋਨਾਂ ਸੰਤਾਂ ਦੇ ਵਿੱਚੋਂ ਨੂੰ ਕਿਵੇਂ ਲੈਂਦੇ ਹੋ ਕਿਉਂਕਿ ਇੱਕ ਸੰਤ ਮੋਰਚੇ ਦਾ ਡਿਕਟੇਟਰ ਹੈ ਦੂਜਾ ਸੰਤ ਉਸ ਮੋਰਚੇ ਦੇ ਵਿੱਚ ਗ੍ਰਿਫਤਾਰੀਆਂ ਦੇਣ ਵਾਲੇ ਲੋਕਾਂ ਨੂੰ ਪ੍ਰੇਰਿਤ ਵੀ ਕਰਦਾ ਆਪਣੀ ਇੱਕ ਅਲੱਗ ਨਜ਼ਰੀਏ ਨਾਲ ਪੰਜਾਬ ਨੂੰ ਸਮਝਣ ਦਾ ਯਤਨ ਵੀ ਕਰ ਰਿਹਾ ਦੋਨਾਂ ਸੰਤਾਂ ਦਾ ਤੁਹਾਡੇ ਮਨ 'ਚ ਕੀ ਸੰਕਲਪ ਹੈ ਤੇ ਉਸ ਮੋਰਚੇ ਨੂੰ ਰਾਜੀਵ ਲੌਂਗੋਵਾਲ ਸਮਝੌਤੇ ਤੱਕ ਤੁਸੀਂ ਲੈ ਕੇ ਗਏ ਹੋ ਕਿ ਨਹੀਂ ਫਿਲਮ ਮੁਤਾਬਕ ਮੈਨੂੰ ਲੱਗਦਾ ਤੁਸੀਂ ਨਹੀਂ ਲੈ ਕੇ ਗਏ ਤਾਂ ਫਿਰ ਵੀ ਤੁਸੀਂ ਉਹਦਾ ਨਾਂ ਧਰਮ ਯੁੱਧ ਮੋਰਚਾ ਕਿਵੇਂ ਰੱਖਦੇ ਹੋ ਦੇਖੋ ਧਰਮ ਯੁੱਧ ਮੋਰਚਾ ਤਾਂ 1982 ਦੇ ਵਿੱਚ ਲੱਗਿਆ ਸੀ ਨਾ ਸੋ ਮੂਵੀ ਦਾ ਨਾਂ ਦੇਖੋ ਹੋ ਸਕਦਾ ਵੀ ਅਸੀਂ ਕਿਤੇ ਨਾ ਕਿਤੇ ਹਰੇਕ ਚੀਜ਼ ਆਪਾਂ ਸੈਟਿਸਫਾਈ ਨਹੀਂ ਕਰ ਪਾਉਂਦੇ ਪਰ ਧਰਮ ਯੁੱਧ ਮੋਰਚਾ ਦਾ ਟਾਈਟਲ ਰੱਖਣ ਦਾ ਮਕਸਦ ਇੱਕ ਇਹ ਵੀ ਸੀ ਵੀ ਐਟਲੀਸਟ ਧਰਮ ਯੁੱਧ ਮੋਰਚਾ ਨਾਮ ਤਾਂ ਪਤਾ ਲੱਗੇ ਹਜੇ ਤੱਕ ਤਾਂ ਮੈਂ ਕਹਿੰਦਾ ਮੇਰਾ ਖਿਆਲ ਬਾਠ ਸਾਹਿਬ ਜੀ ਮੈਂ ਸਿੰਪਲੀਫਾਈ ਕਰਾਂ ਤੇ ਧਰਮ ਯੁੱਧ ਮੋਰਚਾ ਹੀ ਅੱਗੇ ਵਾਲੀਆਂ ਸਾਰੀਆਂ ਘਟਨਾਵਾਂ ਦਾ ਬੇਸ ਹੈ ਯੈਸ ਐਗਜ਼ੈਕਟਲੀ ਯੈਸ ਉਹੀ ਗੱਲ ਹੈ ਬਿਲਕੁਲ ਸਹੀ ਹੈ ਹਾਂਜੀ ਤੇ ਅਜੀਤ ਜੀ ਸਬਦੀਪ ਜੀ ਮੇਰਾ ਖਿਆਲ ਇੰਨਾ ਹੀ ਆਨਸਰ ਕਾਫੀ ਆ ਕਿ ਧਰਮ ਯੁੱਧ ਮੋਰਚਾ ਜੇ ਨਾਮ ਰੱਖੀਏ ਤਾਂ ਉਹ ਸਾਰੀਆਂ ਅਗਲੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਉਹਦੇ ਨਾਲ ਕਿਤੇ ਨਾ ਕਿਤੇ ਰਿਲੇਟਡ ਹੈਗੀਆਂ ਜੀ ਵਟਸਐਪ ਤੁਸੀਂ ਫਿਲਮ ਦੇ ਕੱਲ ਨੂੰ ਰਿਲੀਜ਼ ਬਾਰੇ ਗੱਲ ਕਰ ਲਓ ਜੀ ਪਲੀਜ਼ ਹਾਂਜੀ ਬਸ ਮੈਂ ਜਾਣ ਲੱਗੇ ਇਹੀ ਕਹਿਣਾ ਚਾਹੂੰਗਾ ਵੀ ਕੱਲ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਆਪਣੇ ਥੀਏਟਰਸ ਦੇ ਵਿੱਚ ਜਾ ਕੇ ਮੂਵੀ ਜ਼ਰੂਰ ਦੇਖਿਓ ਦੇਖੋ ਬਾਕੀ ਮੂਵੀਜ਼ ਤਾਂ ਸਾਰੇ ਦੇਖਦੇ ਹੀ ਨੇ ਬਟ ਆਪਣੇ ਇਤਿਹਾਸ ਤੋਂ ਵੀ ਜਾਣੂ ਹੋਣਾ ਬਹੁਤ ਜ਼ਰੂਰੀ ਹੈ 1984 ਨੂੰ ਚੰਗੀ ਤਰ੍ਹਾਂ ਸਮਝਣ ਲਈ ਇਹ ਫਿਲਮ ਦੇਖਣੀ ਬਹੁਤ ਜ਼ਰੂਰੀ ਹੈ ਮੈਂ ਸਾਰਿਆਂ ਨੂੰ ਅਗੇਨ ਅਪੀਲ ਕਰੂੰਗਾ ਕਿ ਤੁਸੀਂ ਪਲੀਜ਼ ਇਹ ਫਿਲਮ ਆਪਣੇ ਥੀਏਟਰ ਘਰਾਂ ਵਿੱਚ ਜਾ ਕੇ ਜ਼ਰੂਰ ਦੇਖੋ ਗਰਗ ਸਾਹਿਬ ਤੁਸੀਂ ਕੁਝ ਕਹਿਣਾ ਚਾਹੋ ਜੀ ਸਾਡੇ ਨਾਰਥ ਅਮਰੀਕਾ ਦੇ ਦਰਸ਼ਕਾਂ ਲਈ ਬਿਲਕੁਲ ਜੀ ਬਿਲਕੁਲ ਸਾਰੇ ਪਰਿਵਾਰ ਸਹਿਜ ਜਾਣ ਔਰ ਮੈਂ ਇਹੀ ਕਹਾਂਗਾ ਕਿ ਜੋ ਵੀ ਉਹ ਉਮੀਦਾਂ ਲੈ ਕੇ ਜਾਣਗੇ ਫਿਲਮ ਦੇਖਣ ਔਰ ਫਿਲਮ ਚੋਂ ਉਹ ਨਿਰਾਸ਼ ਹੋ ਕੇ ਨਹੀਂ ਵਾਪਸ ਆਉਣਗੇ ਉਹਨਾਂ ਨੂੰ ਉਹ ਉਮੀਦਾਂ ਤੇ ਪੂਰੀ ਜ਼ਰੂਰੀ ਜੀ ਇਸ ਦੇ ਨਾਲ ਹੀ ਸਮਾਂ ਹੋ ਗਿਆ ਬਾਟ ਸਾਹਿਬ ਕਿ ਅਸੀਂ ਆਪਣਾ ਇਹ ਪ੍ਰੋਗਰਾਮ ਇੱਥੇ ਸਮਾਪਤ ਕਰੀਏ ਧਰਮ ਯੁੱਧ ਮੋਰਚਾ ਤੋਂ ਬਾਟ ਸਾਹਿਬ ਮੇਰੇ ਨਾਲ ਸੀ ਨਰੇਸ਼ ਗਰਗ ਜੀ ਮੇਰੇ ਨਾਲ ਫੋਨ ਲਾਈਨ 'ਤੇ ਸੀ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਅਤੇ ਇੱਕ ਵਾਰ ਫਿਰ ਤੁਹਾਨੂੰ ਮੁਬਾਰਕਾਂ ਅਤੇ ਫਿਲਮ ਲਈ ਵੀ ਧੰਨਵਾਦ ਜੀ ਕਿ ਤੁਸੀਂ ਸਾਡੇ ਕਮਿਊਨਿਟੀ ਨੂੰ ਇੱਕ ਜਿਹੜਾ ਹੈਗਾ ਇਤਿਹਾਸਕ ਫਿਲਮ ਜਿਹੜੀ ਹੈਗੀ ਆ ਉਹ ਦਸਤਾਵੇਜ਼ ਦੇ ਰੂਪ ਵਿੱਚ ਦਿੱਤੀ ਹੈ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਅਤੇ ਇਸਦੇ ਨਾਲ ਹੀ ਅਜੀਤ ਜੀ ਸ਼ਬਦੀਪ ਜੀ ਅਤੇ ਦਿਲਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਪੱਕਦੀਆਂ ਖਬਰਾਂ ਵਿੱਚ ਮੇਰੇ ਨਾਲ ਜੁੜਨ ਵਾਸਤੇ ਅਤੇ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਵੀ ਇੱਕ ਅਪੀਲ ਹੈ ਜੀ ਕਿ ਧਰਮ ਯੁੱਧ ਮੋਰਚਾ ਫਿਲਮ ਜ਼ਰੂਰ ਦੇਖਣ ਜਾਇਓ ਅਤੇ ਆਪਣੀ ਫੀਡਬੈਕ ਜਿਹੜੀ ਹੈਗੀ ਆ ਫਿਲਮ ਪ੍ਰੋਡਿਊਸਰਸ ਤੱਕ ਜਾਂ ਸਾਡੇ ਤੱਕ ਅਗਰ ਪਹੁੰਚਾਉਣੀ ਚਾਹੋ ਤਾਂ ਜ਼ਰੂਰ ਪਹੁੰਚਾਇਓ ਜੀ ਸਾਨੂੰ ਦਿਓ ਇਜਾਜ਼ਤ ਜੀ ਧੰਨਵਾਦ ਸਤਿ ਸ਼੍ਰੀ ਅਕਾਲ